संगी हे निरंकार हे निर्गुण सब टेक हे गोविंद हे गुण निदान जान कै सदा विवेक हे अपरंपर हर हरे हैं भी होवन हार हे संतां कै सदा संग नितारां आधार हे ठाकुर हों दास रो मैं निर्गुण गुण नहीं कोए नानक दी जय नाम दान राखो ही है परो हे ठाकुर हों दास रो मैं निर्गुण गुण नहीं कोए नानक दी जय नाम दान राखो ही है परोए वाहिगुरु जी का खालसा वाहिगुरु जी की फतेह। Throughout this session now, we'll be discussing about the relationship between Satguru and Gursikh. Dono paasan par dekhna apan, tuhada vi fayda hoye, mera vi fayda hoye. Tuhade fayde vaste apan English vich bolange, mere fayde Punjabi vich gal karange. Dono apan. ਰਲ ਮਿਲ ਕੇ ਇੱਕ ਦੂਜੇ ਦਾ ਫਾਇਦਾ ਸੋਚਣਾ ਵਾਟ ਇਜ਼ ਦ ਰਿਲੇਸ਼ਨਸ਼ਿਪ ਬਿਟਵੀਨ ਦ ਸਤਿਗੁਰੂ ਐਂਡ ਦ ਗੁਰਸਿੱਖ ਇਟ ਇਜ਼ ਜਸਟ ਲਾਈਕ ਦ ਰਿਲੇਸ਼ਨਸ਼ਿਪ ਆਫ ਦਿਸ ਬੋਡੀ ਐਂਡ ਦ ਬ੍ਰੈਥ ਦ ਐਰ ਵੀ ਬ੍ਰੀਥ ਗੁਰੂ ਸਾਹਿਬ ਹੈ ਸੈਡ ਪਵਨ ਗੁਰੂ Like without the air, we cannot live. We need to take air every second of our life. We will die. Just like that, without the Guru, we are also considered dead. He maut hai sadi, bina Satguru to. Bina Satguru to maut hi hai. ਸਤਿਗੁਰੂ ਕੌਣ ਹੈ ਸਤਿਗੁਰੂ ਦ ਡੈਫੀਨੇਸ਼ਨ ਆਫ ਸਤਿਗੁਰੂ ਗਿਵਨ ਬਾਏ ਗੁਰੂ ਅਰਜਨ ਦੇਵ ਜੀ ਇਨ ਸੁਖਮਨੀ ਸਾਹਿਬ ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸਕਾ ਨਾਉ ਸਤ ਪੁਰਖ ਵਾਹਿਗੁਰੂ ਜਿਨ ਜਾਣਿਆ ਜਿਸਨੇ ਸਤਿਗੁਰੂ ਨੂੰ ਜਾਣ ਲਿਆ ਸਤਿਗੁਰ ਤਿਸਕਾ ਨਾਮ ਉਹ ਸਤਿਗੁਰੂ ਹੈ ਇਹਦਾ ਭਾਵ ਹੈ ਜਿੰਨਾ ਸਤਿਗੁਰੂ ਨੇ ਗੁਰੂ ਨਾਨਕ ਨੇ ਵਾਹਿਗੁਰੂ ਨੂੰ ਜਾਣਿਆ ਉਹਨਾਂ ਕਿਸੇ ਨੇ ਨਹੀਂ ਜਾਣਿਆ ਜਿੰਨਾ ਵਾਹਿਗੁਰੂ ਨੂੰ ਸਤਿਗੁਰੂ ਨੇ ਜਾਣਿਆ ਦ ਅਮਾਊਂਟ ਆਫ ਨੌਲੇਜ ਗੁਰੂ ਸਾਹਿਬ ਹੈਵ ਆਫ ਵਾਹਿਗੁਰੂ ਨੋ ਵਨ ਹੈਜ਼ ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸਕਾ ਨਾਉ ਤਿਸਕੈ ਸੰਗ ਸਿੱਖ ਉਧਰ ਉਹ ਸਤਿਗੁਰੂ ਦੇ ਨਾਲ ਸਤਿਗੁਰੂ ਦੀ ਸੰਗਤ ਕਰਕੇ ਸਤਿਗੁਰੂ ਦੇ ਨਾਲ ਤਿਸਕੈ ਸੰਗ ਸਿੱਖ ਉਧਰ ਸਿੱਖ ਦਾ ਉਧਾਰ ਹੈ ਸਿੱਖ ਦਾ ਉਧਾਰ ਕਿਸ ਤਰ੍ਹਾਂ ਸੈਲਵੇਸ਼ਨ ਸਾਨੂੰ ਕਿਸ ਤਰ੍ਹਾਂ ਮਿਲਣੀ ਹੈ ਸਾਡੀ ਮੁਕਤੀ ਕਿਸ ਤਰ੍ਹਾਂ ਹੈ ਸਤਿਗੁਰੂ ਦੇ ਨਾਲ ਗੁਰੂ ਸਾਹਿਬ ਕਹਿੰਦੇ ਨੇ ਪੀਪਲ ਕੁਐਸਚਨ ਐਵਰੀ ਡੇ ਦੇ ਆਰ ਮੈਨੀ ਰਿਲੀਜੀਅਸ ਹੈਵ ਹਰਡ ਕੁਐਸਚਨਸ ਐਵਰੀ ਡੇ ਪੀਪਲ ਆਸਕਿੰਗ ਕੁਐਸਚਨ ਵੈਦਰ ਮੁਸਲਿਮਸ ਕੈਨ ਗੋ ਟੂ ਹੈਵਨ ਸੱਚਖੰਡ
Why can't they go? Why can't this person go? Is it only Guru Nanak, the savior? How come like Muhammad, he is also a prophet, people believe in him, Jesus is also a prophet. Let's go through Gurbani. Guru Sahib said, in Astadivar we read almost every day, Bin Satgur kine na payo, Bin Satgur kine na paya. Without the true Guru, no one has ever attained Vaheguru. And Guru Sahib has said also, Bin Satgur kine na paya, no one will ever attend also. Will never attain Vaheguru. Without the true Guru. Satguru which aap rakhyon kar pargit aap sunava. The true Guru. Then the Guru will reveal us the secrets, the treasures. The first treasure the Guru gives us is Naam. With Naam he gives us all the other treasures. Kede sab kuch dinda Guru Sahib. Sanu sab kuch jo si chaunde. Sab vadiyaiyan Guru Satguru paase. Everything is with the Guru. That's a Sakhi. When Guru Amar Das Ji, when he went to Haridwar, to the prachar of Guru Sikh religion, Guru Ram Das had written a Shabad on this in Guru Granth Sahib. Let's go somewhere else now. How many of you were here in the Khalsa Camp 2002, which had in North Wales? Can you please raise up your hands? 2002. Very few of you. 2003? More hands now. I remember giving you some homework. During the time. Now I'm going to give you some homework also for you to go and do some research. Now I would like to ask you, did you do your homework that time or not? Who raised up their hands for the 2002 smuggle camp? Anyone? Can you tell me what was the homework? I spent almost half an hour telling you this is what you need to do when you go home. This is your homework. The homework I gave you was to do research on the Sakhi on Guru Nanak and Raja Shivnab. The love that Raja Shivnab had for Guru Nanak, the longing, the desire he had to do the darshan of Guru Nanak. And now I'm going to give you another homework. Hope you'll do it. It's a homework. Go back home and note down this Ang of Guru Granth Sahib. Read this Shabad. On page, everyone, if you have a paper, you can write down. 1116. That's the Shabad of the story of Guru Nanak, Guru Amar Das going to Haridwar. This is a homework. I'll ask you next year. What you have done on this? Sat purkh jin janya sadgur tiska nao tiske sang sikh udra. The relationship between sadguru, I would like to repeat again, is the air and the soul and the body. Without the guru, we can't live. The pukar of the people before Guru Nanak coming to this earth. There were many people crying, the pagats. We need a guru, we need someone, our savior. Then God sent Guru Nanak to this world to help us. Guru Sahib said in Shabad,
Let's move on. Sadhgur Sikki Kare Pratpal. Sevako Gur Sada Dayal. The Sadhguru is a caretaker of the Guru Sikh. He does the Pratpalna. He does the Pratpals. He's a caretaker. Sadhguru Sikki Kare Pratpal. Sevako Gur Sada Dayal. The Guru is always merciful upon his Sevak. Always merciful. Pai Gurdas, a scholar, has written in his Kavits, Charan Sharan Gur Ek Panda Jaye Chal Satgur Kot Panda Aage Hoye Leta Hai. Anyone wants to come to the sanctuary of Guru Sahib, it's our duty to take the first step. Pai Sahib says, Ek Panda, you take the first step, Guru will come towards you by taking millions of steps. But we will have to take the first step. That's what is lacking in us. We have been not taking the first step. How can the Guru come to us when we are not taking the first step to meet the Guru? It's our duty to take the first step. The Guru is always there. Always there to help us. Whatever we ask, Guru gives us. Jo mange thakur apne te. Soi soi deva. The thing is, we do not know how to ask Sadhguru. Sanu mangan di jaach hi nahi. Sanu pata hi nahi. Ki sada Guru kidda vadda hai. We do not know the greatness of our Sadhguru. How great the Guru is. Shabd padhi janne hai. Padhi janne hai. Kurliya karna pata ki hunda. Kurliyan karniyan hundiyan. Pani piliya, you drink water. Inu kurliyan kehnde hunde. Pani andar janda ne, kuch andar ne, kurliyan kar kare. Is tarah bani padhi jane, josh, history padhi jane, kurliyan kar kar ke sutti jane. O pata nahi lagda sir, we do not know. O essence lende nahi hode to shabd vichon. Ki kinna important hai message jeda. Guru sahib ki keh rahe ne? Kis bare keh rahe ne? Ki sanu keh rahe ne? ਜਾ ਕੇ ਸੋਚਿਆ ਕਰੋ ਤੁਸੀਂ ਸਾਰੇ ਪੜ੍ਹੇ ਲਿਖੇ ਹੋ ਮੈਂ ਤੇ ਅਨਪੜ੍ਹ ਤੁਹਾਨੂੰ ਲੈਕਚਰ ਦੇ ਰਿਹਾ ਤੁਸੀਂ ਪੜ੍ਹੇ ਲਿਖੇ ਹੋ ਮੇਰੇ ਨਾਲ ਜ਼ਿਆਦਾ ਰਿਸਰਚ ਕਰਦੇ ਇੰਟਰਨੈਟ ਤੇ ਜ਼ਿਆਦਾ ਮੈਨੂੰ ਜਾਣਦੇ ਹੋ ਸਟੋਰੀਆਂ ਜ਼ਿਆਦਾ ਪੜ੍ਹਦੇ ਮੈਨੂੰ ਜ਼ਿਆਦਾ ਸਟੋਰੀ ਸੁਣਦੀਆਂ ਹੋਣਗੀਆਂ ਤੁਹਾਨੂੰ ਜਾ ਕੇ ਪੜ੍ਹਿਆ ਕਰੋ ਗੁਰੂ ਸਾਹਿਬ ਦੀ ਵਡਿਆਈ ਕਿਸ ਤਰ੍ਹਾਂ ਦੀ ਵਡਿਆਈ ਹੈ ਗੁਰੂ ਸਾਹਿਬ ਦੀ ਕੀ ਗੁਰੂ ਸਾਹਿਬ ਸਾਡੇ ਵਾਸਤੇ ਕਰਦੇ ਨੇ ਗੁਰੂ ਸਾਹਿਬ ਜੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰੀਏ ਰਿਲੇਸ਼ਨਸ਼ਿਪ ਗੁਰੂ ਸਾਹਿਬ ਜੀ ਦੇ ਗੁਰਸਿੱਖ ਦੀ ਪਹਿਲਾ ਸਿੱਖ ਗੁਰੂ ਸਾਹਿਬ ਦੇ ਨਾਲ ਜਿਹੜਾ ਹਰ ਵੇਲੇ ਜਾਂਦਾ ਗੁਰੂ ਸਾਹਿਬ ਨਾਲ ਹਰ ਵੇਲੇ ਐਵਰੀ ਮੋਮੈਂਟ ਆਫ ਗੁਰੂ ਨਾਨਕ ਵਿਦ ਗੁਰੂ ਨਾਨਕ ਭਾਈ ਮਰਦਾਨਾ ਜੀ ਫਰੈਂਡ ਵੀ ਹੈ ਕੰਪੈਨੀਅਨ ਵੀ ਹੈ ਦੋਸਤ ਮਿੱਤਰ ਜੋ ਕਹਿ ਲਓ ਗੁਰੂ ਨਾਨਕ ਸਾਹਿਬ ਦੇ ਨਾਲ ਸਾਰੀ ਉਮਰ ਕੱਟੀ ਹਿਸ ਐਂਟਾਇਰ ਲਾਈਫ ਹੀ ਵਾਸ ਗੁਰੂ ਵਿਦ ਗੁਰੂ ਨਾਨਕ ਵਨ ਡੇ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਉਹਨੂੰ ਪਿਆਰ ਵਿੱਚ ਆਣ ਕੇ ਮਰਦਾਨਿਆ ਤੈਨੂੰ ਕੁਛ ਹੋਰ ਨਹੀਂ ਚਾਹੀਦਾ ਤੂੰ ਮੇਰੇ ਵਾਸਤੇ ਸਾਰਾ ਕੁਛ ਤਿਆਗ ਦਿੱਤਾ ਫੈਮਿਲੀ ਤਿਆਗ ਦਿੱਤੀ ਸਾਰਾ ਕੁਛ ਸੁੱਖ ਆਰਾਮ ਜਿੱਥੇ ਮੈਂ ਜਾਣਾ ਤੁਸੀਂ ਕਦੇ ਕਦੇ ਕਰ ਵੀ ਦਿੰਦੇ ਸੀ ਭਾਈ ਮਰਦਾਨਾ ਜੀ ਵਿਗੜ ਵੀ ਜਾਂਦੇ ਸੀ ਆਪਾਂ ਉਹ ਮਾਇਆ ਵਰਤਦੇ ਸੀ ਸਤਿਗੁਰੂ ਪਰ ਫਿਰ ਮਰਦਾਨੇ ਨੇ ਜਿਸ ਤਰ੍ਹਾਂ ਰੁੱਸ ਜਾਂਦਾ ਬੱਚਾ ਨਾ ਛੋਟਾ ਬੱਚਾ ਬੇਬੀ ਮੰਮੀ ਮੰਮੀ ਨਾਲ ਰੁੱਸ ਜਾਂਦਾ ਮੰਮੀ ਤੁਸੀਂ ਮੈਨੂੰ ਖਾਣਾ ਦਿੱਤਾ ਮੈਂ ਨਹੀਂ ਕਰਨਾ ਟੋਏ ਨਹੀਂ ਦਿੱਤੇ ਮੈਂ ਨਹੀਂ ਕਰਨਾ ਤੁਹਾਡੇ ਨਾਲ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਰੁੱਸ ਜਾਂਦੇ ਹੁੰਦੇ ਸੀ ਤੁਸੀਂ ਮੈਨੂੰ ਰੋਟੀ ਨਹੀਂ ਦਿੱਤੇ ਭਾਈ ਸੱਚੇ ਪਾਸੇ ਮੈਂ ਨਹੀਂ ਤੁਹਾਡੇ ਨਾਲ ਫਰੈਂਡ ਕਰਨਾ ਤੁਸੀਂ ਮੇਰੇ ਫਰੈਂਡ ਨਹੀਂ ਹੋ ਕਈ ਵਾਰ ਇੱਕ ਵਾਰ ਮਰਦਾਨਾ ਜੀ ਭੁੱਖੇ ਸਨ ਤੇ ਗੁਰੂ ਸਾਹਿਬ ਨੂੰ ਕਹਿੰਦੇ ਕਿ ਇਹ ਵਿਲੇਜ ਆ ਗਿਆ ਨਵਾਂ ਪਾਸ ਚ ਜਾਓ ਜਾ ਕੇ ਰੋਟੀ ਖਾਈਏ ਗੁਰੂ ਸਾਹਿਬ ਕਹਿੰਦੇ ਨਹੀਂ ਇੱਥੇ ਨਹੀਂ ਜਾਣਾ ਇਹ ਸੱਚੇ ਪਾਸੇ ਤੁਸੀਂ ਤੇ ਤੁਹਾਨੂੰ ਤੇ ਕੁਛ ਭੁੱਖ ਨਹੀਂ ਮੈਂ ਤੇ ਮੇਰਾ ਢਿੱਡ ਦੇਖ ਲਿਆ ਕਰੋ ਮੇਰਾ ਢਿੱਡ ਲੱਗਾ ਆ ਗੁਰੂ ਸਾਹਿਬ ਮਾਇਆ ਵਰਤਾਉ ਨਹੀਂ ਸੀ ਇਹ ਜੋ ਗੁਰੂ ਸਾਹਿਬ ਨੇ ਪੁੱਛਿਆ ਨਾ ਮਰਦਾਨਿਆ ਪਰ ਮਰਦਾਨਾ ਜੀ
ਤੁਸੀਂ ਤਾਂ ਸਭ ਕੁਛ ਛੱਡਿਆ, ਸੁੱਖ ਆਰਾਮ ਛੱਡੇ। ਮਰਦਾਨਾ ਜੀ ਜਵਾਬ ਦਿੱਤਾ ਕਿ ਬਾਬਾ ਤੈਨੂੰ ਮੈਂ ਕਿਸ ਤਰ੍ਹਾਂ ਛੱਡਾਂ, ਇਹ ਸੁੱਖ ਆਰਾਮ ਦੁਨੀਆਂ ਦੇ, ਇਹ ਪਲੰਘਾਂ ਤੇ ਪੈਣਾ, ਸਭ ਕੁਛ ਤੁਹਾਡੇ ਚਰਨਾਂ ਦੇ ਬਰਾਬਰ ਤੇ ਨਹੀਂ ਨਾ। ਜੋ ਤੁਹਾਡੇ ਚਰਨਾਂ ਦੇ ਬਰਾਬਰ ਨਹੀਂ, ਇਹ ਮੈਨੂੰ ਭਾਵੇਂ ਤੁਸੀਂ ਸਭ ਕੁਛ ਦੇ ਦਿਓ, ਪਰ ਤੁਹਾਡੇ ਚਰਨਾਂ ਦੇ ਬਰਾਬਰ ਕੁਛ ਨਹੀਂ, ਤੁਹਾਡੀ ਪ੍ਰੀਤ ਦੇ ਬਰਾਬਰ ਇਹਦਾ ਮੇਰੇ ਕੁਛ ਨਹੀਂ, ਇਹਦਾ ਮੁੱਲ ਹੀ ਨਹੀਂ, ਇਹਦਾ ਕੁਛ ਮੁੱਲ ਨਹੀਂ, ਮੈਂ ਤੁਹਾਨੂੰ ਕਿਤਨਾ ਛੱਡ ਸਕਦਾ। ਪਰ ਇਹ ਮੇਰੀ ਬੇਨਤੀ ਆ, ਤੁਸੀਂ ਮੈਨੂੰ ਨਾ ਛੱਡਿਓ, ਹੱਥ ਜੋੜ ਕੇ ਬੇਨਤੀ, ਤੁਸੀਂ ਮੈਨੂੰ ਨਾ ਛੱਡਿਓ, ਮੈਨੂੰ ਵਿਸਾਰਿਓ ਨਾ, ਮੈਨੂੰ ਆਪਣੇ ਨਾਲ ਰੱਖਿਓ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਜਿੱਥੇ ਵੀ ਸਤਿਗੁਰੂ ਨੇ ਛੱਡਣਾ, ਇੱਥੇ ਵੀ ਉੱਥੇ ਵੀ ਮੇਰੀ ਬੇਨਤੀ ਹੈ। ਜੋ ਕੀ ਨੇ ਕੀਤਾ ਮਰਦਾਨੇ ਨੇ, ਗੁਰੂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਵਾਸਤੇ ਸਭ ਕੁਛ ਛੱਡਿਆ, ਅਸੀਂ ਤੇ ਕੁਛ ਨਹੀਂ ਕੀਤਾ। ਫਿਰ ਅਸੀਂ ਗੁਰੂ ਸਾਹਿਬ ਨੂੰ ਕਹਿੰਦੇ ਨੇ ਮੈਂ ਤੇ ਇਹ ਕਰਦਾ, ਮੈਂ ਫਲਾਣਾ ਉਹ ਕਰਦਾ, ਕਿਤੇ ਜਾਈਏ ਭਾਈ ਮਰਦਾਨਾ ਜੀ ਕਿਤੇ ਆਖਦੇ ਨੇ ਸਾਨੂੰ, ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਉਥੋਂ 500 ਸਾਲ ਪਹਿਲਾਂ ਅਸੀਂ ਵੀ ਹੁੰਦੇ ਉੱਥੇ, ਆ ਜਾ ਜੀ ਭਾਈ, ਮੈਨੂੰ ਕਹਿਣਾ ਜਸਵੀਰ ਸਿੰਘ ਆ ਜਾ ਮੇਰੇ ਨਾਲ। ਮੈਂ ਕਿਹਾ ਉਹ ਸੱਚੇ ਪਾਤਸ਼ਾਹ, ਮੈਂ ਤੇ ਰੋਟੀਆਂ ਖਾਣੀਆਂ ਘਰੇ, ਕਿੱਥੇ ਹੋ ਸਕਦਾ ਇਸ ਤਰ੍ਹਾਂ। ਪਰ ਉਹਨਾਂ ਨੇ ਸਭ ਕੁਛ ਤਿਆਗਿਆ ਆਪਣਾ। ਸਭ ਤੋਂ ਵੱਡੀ ਗੱਲ, ਜਦੋਂ ਇੱਕ ਕੋੜੀ ਨੂੰ ਉਧਾਰ ਕਰਨ, ਕੋੜੀ ਕਹਿੰਦੇ ਲੈਪਰ ਨੂੰ, ਕਿਤੇ ਲੈਪਰੋਸੀ ਹੋਏ ਨੇ, ਸਮਨ ਹੈਡ ਲੈਪਰੋਸੀ, ਗੁਰੂ ਸਾਹਿਬ ਉਹ ਹਰ ਵੇਲੇ ਪਾਪ ਕੀਤੇ ਸੀ, ਆ ਕਰਮ ਜਿੱਥੇ ਕਰਮਾਂ ਦੀ ਥਿਉਰੀ, ਬਹੁਤ ਪਾਪ ਕੀਤੇ ਸੀ ਤੇ ਕੋੜੀ ਬਣ ਗਿਆ, ਲੈਪਰੋਸੀ ਹੋ ਗਈ ਉਹਨੂੰ, ਯਾਰ ਲੈਪਰੋਸੀ, ਕੋਈ ਦੇਖਦਾ ਨਹੀਂ ਸੀ, ਆਣ ਕੇ ਕਿਸੇ ਨੇ ਬਾਹਰੋਂ ਇੱਕ ਆਣ ਕੇ ਖਾਣਾ ਸੁੱਟ ਜਾਣਾ, ਕਰੋਲ ਕਰਕੇ ਉੱਥੇ ਖਾਣਾ ਜਾ ਕੇ ਲੈ ਕੇ ਛੱਕ ਲੈਣਾ, ਕਰੋਲ ਕਰਕੇ ਮਨ ਵਿੱਚ ਸੀ ਕਿ ਕੋਈ ਸਾਧੂ ਪੁਰਸ਼ ਆਵੇ ਮੇਰਾ ਉਧਾਰ ਕਰੇ, ਮੈਂ ਪਾਪੀ ਹਾਂ। ਜਦੋਂ ਗਏ, ਗੁਰੂ ਨਾਨਕ ਸਭ ਦੀ ਸੁਣਦਾ ਹੈ, ਹਰ ਵੇਲੇ ਸੁਣਦਾ ਹੈ, ਅੱਜ ਵੀ ਸੁਣਦਾ ਹੈ, ਆਪਾਂ ਉਹ ਸ਼ਬਦ ਦੀ ਵਿਆਖਿਆ ਵੀ ਨਾਲ ਕਰਾਂਗੇ, ਅੱਜ ਵੀ ਸੁਣਦਾ ਗੁਰੂ ਸਾਡਾ, ਹਾਜ਼ਰ ਨਾਜ਼ਰ ਹੈ, ਇਹ ਨਹੀਂ ਕਿ ਗੁਰੂ ਸਾਡਾ ਕਿਤੇ ਨਹੀਂ ਗਿਆ। ਗੁਰਮੁਖਾਂ ਨੇ ਲਿਖਿਆ, ਭਾਈ ਸਾਹਿਬ ਵਰਗੇ ਗੁਰਮੁਖਾਂ ਨੇ, ਕਿ ਦਸੇ ਪਾਤਸ਼ਾਹੀਆਂ ਹਰ ਵੇਲੇ ਹਾਜ਼ਰ ਨਾਜ਼ਰ ਨੇ ਸਾਰੇ ਬ੍ਰਹਿਮੰਡ ਵਿੱਚ, ਯੂਨੀਵਰਸ ਵਿੱਚ, ਸਾਰੇ ਯੂਨੀਵਰਸ ਵਿੱਚ, ਇਸ ਸਰਧਰਤੀ ਵਿੱਚ ਵੀ, ਆਪਣੇ ਚਰਨਾਂ ਦੀ ਧੂੜੀ ਹਰ ਵੇਲੇ ਜਿੱਥੇ ਗੁਰਸਿੱਖ ਯਾਦ ਕਰਦੇ ਪਰਸਦੀਆਂ ਨੇ, ਬਖਸ਼ਦੀਆਂ ਨੇ, ਜਿੱਥੇ ਮਰਜ਼ੀ ਯਾਦ ਕਰੋ, ਦਸੇ ਪਾਤਸ਼ਾਹ ਹਾਜ਼ਰ ਨਾਜ਼ਰ, ਇਹ ਸਾਡੇ ਮੰਨਣ ਦੀ ਗੱਲ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਹੀ ਵਹਿੰਤਦਾ ਹੈ, ਭਾਈ ਮਰਦਾਨਾ ਇਸ ਕੰਪੈਨੀਅਨ। ਗੁਰੂ ਸਾਹਿਬ ਨੇ ਕਿਹਾ ਮਰਦਾਨਿਆ ਜਾ ਕੇ ਲਿਆ ਉਹਨੂੰ ਜਾ ਕੇ ਬਾਹਰ, ਇਹ ਨਹੀਂ ਕਿਹਾ ਉਹਨੇ ਭਾਈ ਮਰਦਾਨਾ ਜੀ ਨੇ, ਸੱਚੇ ਪਾਤਸ਼ਾਹ ਉਹਦੇ ਕੋੜੀ ਹੈ, ਸਮੈਲ ਆਉਂਦੀ ਹੈ, ਨਹੀਂ ਨਹੀਂ, ਸਿੱਧਾ ਜਾ ਕੇ ਹੁਕਮ ਨਾ ਮੰਨ ਕੇ ਜਾ ਕੇ ਉਹ ਕੋੜੀ ਨੂੰ ਆਪਣੇ ਕੰਢੇ ਤੇ ਚੱਕ ਕੇ ਦੇਣ ਬਾਹਰ ਲਿਆ, ਗੁਰੂ ਸਾਹਿਬ ਦਾ ਹੁਕਮ ਮੰਨ ਕੇ। ਇਹ ਸਵਾਦ ਆਇਆ ਨਾ ਗੱਲ ਦਾ, ਵੀ ਗੁਰੂ ਸਾਹਿਬ ਤਾਂ ਹੀ ਬਖਸ਼ਿਸ਼ ਹੋ ਸਕਦੀ ਹੈ, ਨੋ ਕੁਐਸਚਨ, ਗੁਰੂ ਸਾਹਿਬ ਨੂੰ ਕੁਐਸਚਨ ਨਹੀਂ, ਸਾਡਾ ਪਹਿਲਾਂ ਦਾ ਵਾਈ, ਗੁਰੂ ਸਾਹਿਬ ਕਹਿੰਦੇ ਵਾਈ ਵਾਈ ਦਿਸ ਵਾਈ ਦੈਟ ਵਾਈ ਕੀਪ ਹੈਡ ਵਾਈ ਨੋ ਮੀਟ, ਪਹਿਲਾਂ ਸਾਡਾ ਵਾਈ ਆ ਜਾਂਦੇ ਤਾਂ ਵਾਈ ਦੇ ਨਾਲ ਕੀ ਜ਼ੈਡ ਹੀ ਮਿਲਣਾ ਸਾਨੂੰ, ਏ ਤਾਂ ਥੋੜੀ ਪਹੁੰਚ ਸਕਦੇ, ਜ਼ੈਡ ਵਿੱਚ ਜਾਂਦੇ, ਵਾਈ ਕਰਕੇ ਜ਼ੈਡ ਵਿੱਚ ਚਲ ਜਾਂਦੇ ਆਪਾਂ, ਹੋਰ ਥੱਲੇ ਡਿੱਗ ਪੈਂਦੇ, ਸਾਡਾ ਕੰਮ ਸੀ ਏ ਤੇ ਜਾਣਾ ਉੱਤੇ, ਇਹ ਸਾਡੀ ਦੇਖ ਲੋ, ਕੋਈ ਪੁੱਛਿਆ ਨੀ, ਜਾ ਕੇ ਸਿੱਧਾ ਜਾ ਕੇ ਚੁੱਕ ਲਿਆਂਦਾ, ਉੱਥੇ ਜੋ ਵਾਰਤਾਲਾਪ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਸ਼ਬਦ ਦਾ ਉਪਦੇਸ਼ ਬਖਸ਼ਿਆ, ਉਹ ਕੋੜੀ ਠੀਕ ਹੋ ਗਿਆ। ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਦੀ, ਮਰਦਾਨਾ ਜੀ ਦੀ ਸੇਵਾ, ਕੱਲ ਕੱਲ ਸਿਮਰਨ, ਇਹ ਰਿਲੇਸ਼ਨਸ਼ਿਪ ਗੁਰੂ ਸਾਹਿਬ ਦਾ, ਕਿ ਪਹਿਲਾਂ ਪਹਿਲੀ ਗੱਲ
ਹੁਕਮ ਮੰਨਣਾ, ਹੁਕਮ ਮੰਨਿਆ ਹੋਵੇ ਪ੍ਰਵਾਨ, ਇਹ ਹੁਕਮ ਮੰਨ ਕੇ ਹੀ ਪ੍ਰਵਾਨ ਹੋਣਾ, ਤਾਂ ਹੀ ਖਸਮ ਹੈ ਕਾ ਮਹਿਲ ਪਾਇਸ਼ ਸੀ। ਜਿੰਨਾ ਚਿਰ ਹੁਕਮ ਮੰਨਣ ਨਹੀਂ ਜਾਣਦੇ ਨਾ ਗੁਰੂ ਸਾਹਿਬ ਦਾ, ਸਾਨੂੰ ਕੁਛ ਨਹੀਂ ਮਿਲਣਾ। ਪਹਿਲੀ ਗੱਲ ਹੁਕਮ ਮੰਨਣਾ, ਭਾਈ ਲੈਣਾ ਜੀ ਹੁਕਮ ਮੰਨ ਕੇ ਸਭ ਕੁਛ ਮਿਲਿਆ। ਗੁਰੂ ਸਾਹਿਬ ਕਹਿੰਦੇ ਰਾਤ ਪਈ ਆ ਜਾ, ਰਾਤ ਹੀ ਪਈ। ਗੁਰੂ ਸਾਹਿਬ ਕਹਿੰਦੇ ਕੱਪੜੇ ਧੋ ਕੇ ਲਿਆ, ਚਲੋ ਕੋਈ ਪੁੱਛਿਆ ਨੀ, ਸੱਚੇ ਪਾਤਸ਼ਾਹ ਰਾਤ ਪਈ ਹੈ ਕੱਪੜੇ ਹੋਣੇ ਚਾਹੀਦੇ ਹੀ ਨੇ, ਸਵੇਰੇ ਧੋ ਲਾਂਗੇ। ਨਹੀਂ, ਉਦੋਂ ਜੇ ਕੱਪੜੇ ਧੋਣ ਲੱਗ ਪਏ। ਇਹ ਗੁਰੂ ਸਾਹਿਬ ਦੀ ਸਿੱਖ ਦੀ ਰਿਲੇਸ਼ਨਸ਼ਿਪ ਆ। ਸਾਡੇ ਤਾਂ ਆਪਾਂ ਦੇਖੀਏ ਸਾਨੂੰ ਕਿੰਨਾ ਕੁ ਪਿਆਰ ਹੈ ਗੁਰੂ ਸਾਹਿਬ ਜੀ ਦੇ ਨਾਲ, ਜਿੰਨਾ ਸਾਨੂੰ ਪਿਆਰ ਆ ਉਹੀ ਥਿਓਰੀ ਆ ਜਾਂਦੀ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਿੰਨਾ ਸਾਨੂੰ ਪਿਆਰ ਹੈ ਗੁਰੂ ਸਾਹਿਬ, ਉਹਨਾਂ ਸਾਨੂੰ ਫਲ ਮਿਲਦਾ, ਉਹਨਾਂ ਸਾਨੂੰ ਗੁਰੂ ਸਾਹਿਬ ਅੱਗੇ ਪਿਆਰ ਕਰਦੇ ਨੇ। ਸੰਸਾਰ ਰੋਗੀ ਨਾਮ ਦਾ, ਸਾਰਾ ਸੰਸਾਰ ਜਿਹੜਾ ਆ ਰੋਗੀ ਆ। ਜੋ ਜੋ ਦਿਸ਼ਾ ਸੋ ਸੋ ਰੋਗੀ, ਕਿਸੇ ਨੂੰ ਕਈ ਰੋਗ, ਕੋਈ ਰੋਗ ਆ, ਕਿਸੇ ਨੂੰ ਕਾਮ ਦਾ ਰੋਗ, ਕਿਸੇ ਨੂੰ ਕ੍ਰੋਧ ਦਾ, ਇਹ ਵੀ ਰੋਗ ਨੇ ਸਾਰੇ। ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਇੱਕ ਸਿਰਫ ਮੇਰਾ ਸਤਿਗੁਰ ਰੋਗਾਂ ਤੋਂ ਰਹਿਤ ਹੈ, ਉਹ ਹੀ ਸਾਰਾ ਨਿਵਿਰਤ ਕਰ ਸਕਦਾ। ਸਾਲਾ ਹੀਲਰ ਨਿਵਿਰਤ ਕਰ, ਹੀਲਰ ਸਾਰਾ ਦਾ ਉਹ ਸਤਿਗੁਰੂ ਆ, ਉਹੀ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਤੇ ਸਿੱਖ ਨੇ ਗੁਰੂ ਨਾਲ ਜੁੜ ਕੇ ਫਿਰ ਹੀ ਆਪਣੇ ਰੋਗ ਜਿਹੜੇ ਦੂਰ ਕਰ ਸਕਦਾ। ਪੰਜੇ ਬੱਧੇ ਮਹਾਂਬਲੀ, ਸਾਡੇ ਵਿੱਚ ਮਹਾਂਬਲੀ ਨੇ, ਉਹ ਕਿਸ ਤਰ੍ਹਾਂ ਦੂਰ ਹੋ ਕਰ ਸਕਦੇ ਆ ਪਾਪਾਂ ਬਾਰੇ, ਕਾਮ ਕ੍ਰੋਧ ਅਹੰਕਾਰ ਬਾਰੇ ਤੁਸੀਂ ਲੈਕਚਰ ਸੁਣਿਆ, ਮਾਇਆ ਵਿੱਚ ਬਾਰੇ ਲੈਕਚਰ ਸੁਣਿਆ, ਫਿਰ ਕਰਮਾਂ ਦੀ ਫਿਲਾਸਫੀ ਬਾਰੇ ਸੁਣਿਆ। ਇਹ ਸਭ ਕੁਝ ਕਿਸ ਤਰ੍ਹਾਂ ਠੀਕ ਹੋ ਸਕਦਾ, ਇਹ ਠੀਕ ਇਸ ਤਰ੍ਹਾਂ ਹੀ ਹੋ ਸਕਦਾ, ਤਰਾਏ ਤਰਾਏ ਸ਼ਰਨ ਵਿੱਚ ਆ ਜਾਣਾ, ਗੁਰੂ ਸਾਹਿਬ ਦੀ ਸ਼ਰਨ ਵਿੱਚ ਆਣ ਕੇ, ਇੱਕ ਸ਼ਰਨ ਵਿੱਚ ਆਣ ਕੇ ਫਿਰ ਇਹ ਸਭ ਠੀਕ ਹੋ ਸਕਦਾ। ਗੁਰੂ ਸਾਹਿਬ ਟਹਿ ਪਾਣਾ, ਮਰ ਜਾਣਾ, ਗੁਰੂ ਸਾਹਿਬ ਕਹਿੰਦੇ ਨੇ ਸ਼ਬਦ ਮਰੋ ਫਿਰ ਜੀਵੋ ਸਦੀ, ਤਾਂ ਫਿਰ ਮਰਨ ਨਾ ਹੋਈ, ਫਿਰ ਨਹੀਂ ਕੁਛ ਮਰਨ ਦੀ ਲੋੜ, ਜਿਹੜਾ ਸ਼ਬਦ ਦੇ ਨਾਲ ਲਿਵਲਿਨ ਹੋ ਗਿਆ। ਉਹ ਸ਼ਬਦ ਮਿਲਦਾ ਕਿੱਥੋਂ ਆ, ਇਹ ਮਿਲਦਾ ਸਤਿਗੁਰੂ ਤੋਂ ਆ, ਬਿਨਾਂ ਸਤਿਗੁਰੂ ਕਿਸੇ ਕਿੱਥੋਂ ਨਹੀਂ ਮਿਲਦਾ, ਇਹ ਸਤਿਗੁਰੂ ਤੋਂ ਹੀ ਮਿਲਣਾ। ਤੇ ਉਸ ਵਾਸਤੇ ਗੁਰਸਿੱਖ ਨੇ ਜੋ ਕਰਮ ਕਰਨੇ ਨੇ, ਉਹ ਨਿੱਤ ਦੇ ਕਰਮ, ਉਹ ਦੇਖ, ਉਹਦੇ ਆਪਾਂ ਵਿਚਾਰ ਕਰਨੀ ਹੈ। ਸਤਿਗੁਰੂ ਤੇ ਹਰ ਵੇਲੇ ਉੱਥੇ ਹਾਜ਼ਰ ਨਾਜ਼ਰ ਹੈ। ਸਤਿਗੁਰ ਸੇਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਸਭ ਤੋਂ ਵੱਡੀ ਸਾਡੇ ਵਿੱਚ ਗੱਲ ਜਿਹੜੀ ਭੈੜੀ ਗੱਲ ਕਿਹੜੀ ਹੈ, ਦੁਰਮਤ, ਦੁਰਮਤ ਭੈੜੀ ਮਤ ਜਿਹੜੀ ਹੈ, ਮੈਂਟਲ ਇਲਨੈਸ ਜਿਹਨੂੰ ਕਹਿੰਦੇ ਨੇ। ਤੁਹਾਨੂੰ ਪਤਾ ਹੈ ਇੱਕ ਗੱਲ, ਆਪਾਂ ਸਾਰੇ ਮੈਂਟਲ ਇਲਨੈਸ ਵਾਲੇ ਬੰਦੇ ਆ, ਕਿਸੇ ਨੂੰ ਕਿਸੇ ਗੱਲ ਦੀ ਮੈਂਟਲ ਦਾ ਪ੍ਰੋਬਲਮ ਹੈ, ਕਿਸੇ ਨੂੰ ਕਿਸੇ ਗੱਲ ਦਾ ਪ੍ਰੋਬਲਮ ਹੈ, ਇਹ ਸਾਰੇ ਮੈਂਟਲ ਪ੍ਰੋਬਲਮ ਨੇ। ਤੇ ਸਾਡੇ ਮੈਂਟਲ ਪ੍ਰੋਬਲਮ ਸਿਰਫ ਗੁਰੂ ਸਾਹਿਬ ਠੀਕ ਕਰ ਸਕਦੇ ਨੇ, ਜੋ ਸਾਨੂੰ ਪ੍ਰੋਬਲਮ ਨੇ ਇੱਕ ਸਿਰਫ ਗੁਰੂ ਸਾਹਿਬ ਠੀਕ ਕਰ ਸਕਦੇ, ਕਿਉਂਕਿ ਰੋਗ ਰਹਿਤ ਉਹੀ ਰੋਗ ਰਹਿਤ ਡਾਕਟਰ ਨੇ। ਗੁਰ ਸਿੱਖੀ ਗੁਰ ਦੁਰਮਤ ਮਿਲਹਿਰੈ, ਸਭ ਤੋਂ ਵੱਡੀ ਗੱਲ ਸਾਡੀ ਜਿਹੜੀ ਦੁਰਮਤ ਨੇ, ਭੈੜੀ ਮਤ, ਸਾਡੀ ਥਿੰਕਿੰਗ ਮੈਂਟੈਲਿਟੀ, ਥਿੰਕਿੰਗ ਦੇ ਵਿੱਚ ਭੈੜੀ ਥਿੰਕਿੰਗ, ਡਰਟੀ ਥਿੰਕਿੰਗ ਕਹਿ ਲਓ, ਦੁਰਮਤ ਡਰਟੀ ਥਿੰਕਿੰਗ ਕਹਿੰਦੇ, ਦੁਰਮਤ ਮਤ ਜਿਹੜੀ ਸਾਡੀ ਭੈੜੀ ਹੈ, ਉਹ ਗੁਰੂ ਸਾਹਿਬ ਵਾਸ਼ ਕਰਦੇ ਨੇ, ਵਾਸ਼ ਕਰਕੇ ਕਲੀਨ ਕਰਦੇ ਨੇ। ਵਾਸ਼ ਕਿਸ ਤਰ੍ਹਾਂ ਕਰਦੇ ਨੇ, ਸਾਨੂੰ ਸ਼ਬਦ ਦੇ ਕੇ, ਰਹਿਤ ਬਖਸ਼ ਕੇ, ਇਸ ਤਰ੍ਹਾਂ ਕਲੀਨ ਕਰਦੇ ਨੇ ਸਾਡੀ ਮਤ ਜਿਹੜੀ। ਸਿੱਖ ਕੀ ਗੁਰ ਦੁਰਮਤ ਮਲਹਿਰੈ, ਗੁਰਬਚਨੀ ਹਰ ਨਾਮ ਉਚਰੈ, ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨਾਮ ਦੀ, ਨਾਮ ਰਾਹੀਂ ਉਹ ਕਲੀਨ ਕਰਦੇ ਆ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਰੋਜ਼ ਪੜ੍ਹਦੇ ਜਪਜੀ ਸਾਹਿਬ, ਇਹਨੂੰ ਵਿਚਾਰ ਵੀ ਕਰ ਲਿਆ ਕਈਆਂ ਨੇ। ਉਦੋਂ ਡਾਕਟਰ ਦਵਿੰਦਰ ਸਿੰਘ ਇਹਨਾਂ ਨੇ ਕਿਹਾ ਸੀ, ਬਹੁਤ ਸੋਹਣਾ, ਉਹ ਕਿ ਜਿੱਥੇ ਨਾਮ ਜਪ ਦੱਸੋ ਬਹੁਤ ਪੰਕਤੀਆਂ ਆਈਆਂ, ਨਿਤਨੇ ਤੁਸੀਂ ਕਈ ਵਿਚਾਰ ਕੇ ਪੜ੍ਹਦੇ ਹੋ, ਕਿ ਬਿਲਕੁਲ ਬਹੁਤ ਵਧੀਆ ਕਰਦੇ ਹੋ ਤੁਸੀਂ। ਇਹ
ਵਿਚਾਰ ਕੇ ਪੜ੍ਹਨੀ ਚਾਹੀਦੀ ਕੁਰਬਾਣੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖ ਤੇ ਰਹਿਮਤਾਂ ਕੀਤੀਆਂ। ਸਾਖੀ ਆਉਂਦੀ ਹੈ, ਦੇਖੋ ਗੁਰੂ ਸਾਹਿਬ ਸਾਡੇ ਨਾਲ ਕਿੰਨਾ ਪਿਆਰ ਕਰਦੇ ਨੇ। ਹਿਲ ਕਿੰਗਸ ਜਿਹੜੇ ਸੀ, ਜਿਹੜੇ ਗੁਰੂ ਸਾਹਿਬ ਨਾਲ ਲੜਦੇ ਸੀ ਨਾ ਵਾਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਬਹੁਤ ਲੜਦੇ ਸੀ ਰਾਜੇ, ਜਿਹੜੇ ਬਾਈ ਧਾਰ ਕਹਿੰਦੇ ਉਹਨਾਂ ਨੂੰ, ਬਾਈ ਧਾਰ ਦੇ ਰਾਜੇ ਹਿਲ ਕਿੰਗਸ। ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਸਾਹਿਬ ਨੇ ਇੱਕ ਨਵੀਂ ਚੀਜ਼ ਤਿਆਰ ਕੀਤੀ ਆ, ਅਬੇ ਹਯਾਤ, ਤੇ ਉਹ ਬੜਾ ਪਾਵਰਫੁਲ ਹੈ। ਕਿਉਂਕਿ ਜਿਹੜਾ ਜੋ 1699 ਵਿੱਚ ਅੰਮ੍ਰਿਤ ਛਕਾਇਆ ਸੀ ਨਾ ਅਨੰਦਪੁਰ ਸਾਹਿਬ ਵਿਖੇ, ਉਦੋਂ ਇੱਕ ਜਾਸੂਸ ਸੀ ਔਰੰਗਜ਼ੇਬ ਦਾ, ਇਹ ਕਈਆਂ ਨੇ ਪੜ੍ਹੀ ਹੋਣੀ ਗੱਲ, ਦੈਟ ਵਾਸ ਅ ਸਪਾਈ ਸੈਂਟ ਬਾਏ ਔਰੰਗਜ਼ੇਬ ਟੂ ਰਾਈਟ ਡਾਊਨ ਐਵਰੀ ਡੇ ਐਨਕਾਊਂਟਰ ਵਾਟ ਵਾਸ ਹੈਪਨਿੰਗ ਇਨ ਅਨੰਦਪੁਰ ਸਾਹਿਬ, ਕੀ ਹੋ ਰਿਹਾ ਸੀ ਉਦੋਂ, ਜੋ ਹੋ ਰਿਹਾ ਸੀ ਉਹ ਹੀ ਯੂਸ ਟੂ ਰਾਈਟ ਦੈਟ ਐਵਰੀ ਡੇ ਇਨ ਅ ਡਾਇਰੀ ਹੀ ਹੈਡ, ਐਂਡ ਐਵਰੀ ਡੇ ਹੀ ਯੂਸ ਟੂ ਸੈਂਡ ਅ ਰਿਪੋਰਟ ਟੂ ਔਰੰਗਜ਼ੇਬ, ਤੇ ਉਹ ਰੋਜ਼ ਰਿਪੋਰਟ ਭੇਜਦਾ ਹੁੰਦਾ ਸੀ ਤੇ ਕੀ ਹੋ ਰਿਹਾ ਕੀ ਹੋ ਰਿਹਾ, ਰੋਜ਼ ਮੱਥਾ ਵੀ ਟੇਕਣਾ ਗੁਰੂ ਸਾਹਿਬ ਨੂੰ, ਨਾਲੇ ਰਿਪੋਰਟ ਲਿਖੀ ਜਾਣੀ, ਹਰ ਰੋਜ਼ ਲਿਖੇ ਭੇਜ ਦਿੰਦਾ ਸੀ। ਇਹ ਜਿੱਦਣ 1699 ਦੇ ਵਿਸਾਖੀ ਵਾਲੇ ਦਿਨ ਜਿਹੜੇ ਹੋਇਆ ਵਾਰਤਾਲਾਪ, ਜੋ ਵੀ ਹੋਇਆ ਉੱਥੇ, ਤੇ ਉਹਨੇ ਉਹ ਵੀ ਨੋਟ ਕੀਤਾ, ਉਹਦਾ ਨਾਂ ਸੀ ਅਬੂਲ ਤਰਾਨੀ, ਉਹਨੇ ਨੋਟ ਕਰਕੇ ਤੇ ਉਹ ਨਾਲੇ ਕਹਿ ਰਿਹਾ ਸੀ ਔਰੰਗਜ਼ੇਬ ਨੂੰ, ਦਿਸ ਇਜ਼ ਮਾਈ ਲਾਸਟ ਰਿਪੋਰਟ, ਇਹ ਮੇਰੀ ਲਾਸਟ ਰਿਪੋਰਟ ਆ, ਪਰ ਮੈਂ ਦੱਸਦਾ ਅੱਜ ਮੈਂ ਕਿਉਂ ਲਾਸਟ ਰਿਪੋਰਟ ਲਿਖ ਰਿਹਾ, ਤੇ ਅੱਜ ਮੈਂ ਦੇਖਿਆ ਕਿ ਇੱਥੇ ਸਭ ਕੁਛ ਹੈ, ਮੈਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਮੈਂ ਤੇਰਾ ਸਪਾਈ ਰਿਹਾ, ਹੁਣ ਮੈਂ ਤੇਰਾ ਸਪਾਈ ਨਹੀਂ ਰਹਿਣਾ। ਕਿ ਉਹਨੇ ਬਿਲਕੁਲ ਸਾਫ ਰੂਪ ਇੰਸੀਡੈਂਟ ਦੇਖਿਆ ਸੀ ਜੋ ਗੁਰੂ ਸਾਹਿਬ ਨੇ ਉੱਥੇ ਕੀਤਾ, ਉਹਨੇ ਲਿਖਿਆ, ਹੀ ਰੋਟ ਇਟ ਡਾਊਨ। ਹਿਤੇ ਰਿਲੇਸ਼ਨਸ਼ਿਪ ਗੁਰੂ ਦਾ ਸਿੱਖ ਦਾ ਦੇਖ ਲਓ। ਆਪਾਂ ਕਈ ਵਾਰ ਦੱਸ ਨੇ ਸ਼ਾਇਦ ਪਹਿਲੋਂ ਕੈਂਪ ਦੇ ਸਾਖੀ ਸੁਣਾਈ, ਕਿਉਂਕਿ ਆਪਾਂ ਤੁਸੀਂ ਰੋਜ਼ ਸਟੇਜਾਂ ਤੇ ਸੁਣਦੇ ਹਾਂ ਕਿ ਹਰ ਵੇਲੇ ਵਿਸਾਖੀ ਦੇ ਲਾਗੇ ਛਾਗੇ ਹਰ ਪ੍ਰਚਾਰ ਕਰਨ ਕੇ ਤੁਹਾਨੂੰ ਕਹਿੰਦਾ, ਹਾਂ ਸੱਚੇ ਪਾਤਸ਼ਾਹ ਨੇ ਨੰਗੀ ਤਲਵਾਰ ਕਰ ਲਈ ਜੀ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਮੈਨੂੰ ਇੱਕ ਸੀਸ ਦੀ ਲੋੜ ਆ, ਗੁਰੂ ਸਾਹਿਬ ਨੇ ਦੋ ਵਾਰੀ ਕਿਹਾ, ਤਿੰਨ ਵਾਰੀ ਕਿਹਾ, ਤੇ ਫਿਰ ਤਿੰਨ ਵਾਰ ਤੀਜੀ ਵਾਰੀ ਤੋਂ ਬਾਅਦ ਭਾਈ ਦਇਆ ਸਿੰਘ ਜੀ ਆਏ, ਦਇਆ ਰਾਮ ਜੀ ਆਏ, ਉਹਨਾਂ ਨੇ ਆਪਣਾ ਸੀਸ ਅੱਗੇ ਕੀਤਾ। ਉਹ ਲਿਖਦਾ ਬਿਲਕੁਲ ਗਲਤ, ਕਹਿੰਦੇ ਜਦੋਂ ਗੁਰੂ ਸਾਹਿਬ ਨੇ ਕਿਹਾ ਸੀਸ, ਮੈਨੂੰ ਇੱਕ ਸੀਸ ਚਾਹੀਦਾ, ਭਾਈ ਦਇਆ ਰਾਮ ਭੱਜ ਕੇ ਆਏ ਤੇ ਕਹਿੰਦਾ ਸੱਚੇ ਪਾਤਸ਼ਾਹ ਮੇਰਾ ਸੀਸ, ਗੁਰੂ ਸਾਹਿਬ ਇੱਕਦਮ ਠੱਪ ਕੱਟ ਕੇ ਸੁੱਟ ਦਿੱਤਾ। ਇਹ ਰਿਲੇਸ਼ਨਸ਼ਿਪ ਹੈ ਨਾ ਗੁਰੂ ਸਾਹਿਬ ਦੇ, ਭਰੋਸਾ, ਸੀਸ ਮੰਗਿਆ ਦੇ ਦੋ, ਭਰੋਸਾ ਸੀ। ਦੂਜਾ ਮੰਗਿਆ ਧਰਮਚੰਦ ਜੀ ਆਏ ਗਏ, ਉਹਨੇ ਪੁੱਛਿਆ ਨੇ ਇੱਕ ਹੋਰ ਸੀਸ ਚਾਹੀਦਾ, ਇੱਕ ਹੋਰ ਆਣ ਕੇ ਸਿੱਧਾ ਆਣ ਕੇ ਸੀਸ ਹੋਰ ਕੱਟ ਦਿੱਤਾ, ਇੱਕ ਹੋਰ, ਤੀਜਾ ਵੀ, ਚੌਥਾ, ਪੰਜਵਾਂ, ਇੱਕਦਮ। ਇਹ ਨੀ ਕਿ ਕੋਈ ਕਹਿੰਦਾ ਤੰਬੂ ਚ ਲੈ ਕੇ ਗਏ ਨੇ, ਉਹ ਕਹਿੰਦਾ ਬਿਲਕੁਲ ਸਾਰੇ ਸਾਹਮਣੇ ਕੱਟਿਆ ਹੁੰਦੇ, ਜਿਹੜੇ ਮੇਰੇ ਵਰਗੇ ਕੱਚੇ ਪੀਲੇ ਅੱਜ ਵੀ ਹੈਗੇ ਨੇ ਬਹੁਤ, ਕੱਚੇ ਪੀਲੇ ਕਹਿੰਦੇ ਨੇ ਜਿਹੜੇ ਡਰਦੇ ਹੁੰਦੇ ਨੇ, ਹਾਂਜੀ, ਵੀਕ ਜਿਹੜੇ ਹੋਣ ਨੇ, ਜਿਹੜੇ ਵੀਕ ਬੰਦੇ ਨਾ ਸਾਰੇ, ਆਪਾਂ ਉਹਦੇ ਕੈਟੇਗਰੀ ਚ ਆ ਜਾਂਦੇ ਹਾਂ। ਮੈਂ ਉਹਨਾਂ ਤੁਹਾਡੇ ਤੋਂ ਪਤਾ ਨੀ, ਗੁਰੂ ਸਾਹਿਬ ਨੇ ਲੋੜ ਮੈਂ ਭੱਜ ਜਾਣਾ, ਇਹ ਵੀਕ ਜਿਹੜੇ ਕੱਚੇ ਪੀਲੇ ਕਹਿੰਦੇ ਨੇ, ਇਹ ਬੋਲੇ ਨੇ ਨਿਹੰਗ ਸਿੰਘਾਂ ਦੇ ਨਾ, ਜੇ ਬੰਦਾ ਆਮ ਜਾਂ ਦੱਬੜੂ ਕਸੜੂ ਕੱਚਾ ਪੀਲਾ ਇਹੋ ਜਿਹੇ ਹੁੰਦੇ ਆ, ਬੋਲੇ ਬਹੁਤ ਵਧੀਆ, ਕਹਿੰਦੇ ਸਾਰੇ ਉੱਠ ਕੇ ਭੱਜ ਗਏ, ਕੋਈ ਮਾਤਾ ਗੁਜਰੀ ਕੰਪਲੇਨ ਕਰੇ, ਕੋਈ ਕਿਸੇ ਨੂੰ ਕੰਪਲੇਨ ਕਰਨ, ਪਰ ਉਹ ਉੱਥੇ ਆਉਂਦੇ ਇੱਕਦਮ ਸਾਰੇ ਚੁੱਪ ਹੋ ਗਏ। ਪਰ ਗੁਰੂ ਸਾਹਿਬ ਨੇ ਕੀ ਕੀਤਾ, ਜੇ ਸੀ ਜਿਹੜੇ ਸਿਰ ਜਿਹੜੇ ਕੱਟੇ ਸੀ ਉੱਥੇ ਰਹਿਣ ਦਿੱਤੇ, ਆਪ ਜੀ ਤੰਬੂ ਵਿੱਚ ਚਲ ਗਏ, ਤੰਬੂ ਚੋਂ ਕੁਛ ਕੀਤਾ, ਉੱਥੇ ਫਿਰ ਤੰਬੂ ਚ ਗਏ, ਤੇ ਫਿਰ ਕੀਤਾ ਕੁਛ, ਤੇ ਫਿਰ ਬਾਣੀਆਂ ਪੜੀਆਂ, ਤੇ ਫਿਰ ਉੱਥੇ ਅੰਮ੍ਰਿਤ ਤਿਆਰ ਹੋਇਆ, ਫਿਰ ਆਣ ਕੇ ਉਹਨਾਂ ਦੇ ਮੁੱਖ ਚ ਪਾਇਆ, ਧੜ ਲਾ ਦਿੱਤੇ, ਇੱਕਦਮ ਸੁਰਜੀਤ ਹੋ ਗਏ ਇੱਕਦਮ। ਇਹ ਉਹਦਾ ਲਿਖਦਾ ਦੋ, ਉਹਨਾਂ ਵਿੱਚ ਪਤਾ ਨੀ ਕੀ ਆਂਦੇ, ਕੁਛ ਘੋਲਿਆ ਬਾਟੇ ਚ ਪਾ ਕੇ ਆਂਦੇ, ਕੋਈ ਆਂਦਾ ਮੰਤਰ ਪੜ ਰਹੇ ਸੀ, ਫਿਰ ਆਂਦਾ ਉਹ ਅਬੇ ਹਯਾਤ ਬਣ ਗਿਆ, ਤੇ ਉਹ ਅਬੇ ਹਯਾਤ ਮੁੱਖ ਤੇ ਪਾਇਆ, ਤੇ ਇੱਕਦਮ ਆਂਦੇ ਵੈਨ ਹੀ ਪੁੱਟ ਦ ਡ੍ਰੋਪਸ ਆਫ ਵਾਟਰ ਇਨ ਦਾ ਮਾਊਥ, ਆਂਦਾ ਇੱਕਦਮ ਉਹ ਲਾਈਫ ਹੋ ਗਏ। ਤੁਹਾਡੇ ਸਾਹਮਣੇ ਕੁਛ ਹੋਏ ਤੁਸੀਂ ਹੈਰਾਨ ਨੀ ਹੋਵੋਗੇ, ਇਹ ਉਹ ਲਿਖ ਰਿਹਾ ਹਿਸਟੋਰੀਅਨ ਨੂੰ ਜਿਹੜਾ
ਸਪਾਈ ਜਿਹੜਾ ਝੂਠ ਹੀ ਬੋਲ ਸਕਦਾ ਸੀ ਕਿ ਉਹਦੇ ਹੋਰ ਕੋਈ ਸੀ, ਮੁਸਲਮਾਨ ਸੀ ਕੋਈ, ਲੱਗਦਾ ਹੋਰ ਕੁਛ ਲਿਖ ਸਕਦਾ, ਪਰ ਉਹਨੇ ਸੱਚ ਲਿਖਿਆ। ਪਰ ਕਹਿੰਦਾ ਹੁਣ ਮੈਂ ਤੋਂ ਰਹਿ ਨਹੀਂ ਜਾਂਦਾ, ਮੈਂ ਇੰਨਾ ਕੁਛ ਗੁਰੂ ਸਾਹਿਬ ਬਾਰੇ ਦੇਖ ਕੇ, ਪਹਿਲਾਂ ਮੈਂ ਸੋਚਦਾ ਗੁਰੂ ਸਾਹਿਬ ਮੈਨੂੰ ਜਾਣਦੇ ਸੀ, ਜਦੋਂ ਮੈਂ ਮੱਥਾ ਟੇਕਦਾ ਮੇਰੇ ਨਾਲ ਹੱਸਦੇ ਹੁੰਦੇ ਸੀ, ਸਮਾਈਲ ਕਰਦੇ ਸੀ, ਉਹਨੂੰ ਪਤਾ ਸੀ ਮੈਂ ਕੌਣ ਆ, ਪਰ ਫਿਰ ਮੈਨੂੰ ਕੁਛ ਨਹੀਂ ਕਹਿੰਦੇ। ਪਰ ਅੱਜ ਤੋਂ ਮੈਨੂੰ ਟਰੱਸਟ ਬੱਝ ਗਿਆ ਕਿ ਮੇਰਾ ਸਤਿਗੁਰ ਜਿਹੜੇ ਗੁਰੂ ਗੋਬਿੰਦ ਸਿੰਘ ਨੇ, ਇਹ ਸਤਿਗੁਰ ਮੇਰਾ ਮਾਰ ਜੀ ਵੱਲ ਹੈ, ਇਹਨੇ ਮੈਨੂੰ ਮੈਂ ਦੇਖ ਲਿਆ ਅੱਜ, ਤੇ ਅੱਜ ਮੈਂ ਹੁਣ ਰਹਿ ਨਹੀਂ ਸਕਦਾ, ਮੈਂ ਵੀ ਆਂਦਾ ਅੱਜ ਤੋਂ ਗੁਰਸਿੱਖ ਬਣ ਗਿਆ, ਮੈਂ ਵੀ ਅੰਮ੍ਰਿਤ ਛਕ ਲਿਆ। ਉੱਥੇ ਹੀ ਬਾਅਦ ਚ ਉਹਨੇ ਲਿਖਿਆ, ਇਹਦਾ ਜਿਹੜਾ ਮੈਂ ਸਟੋਰੀ ਤੇ ਲੈ ਰਿਹਾ ਤੁਹਾਨੂੰ, ਜਿਹੜੇ ਹਿਲ ਕਿੰਗ ਸੀ, ਜਿਹੜੇ ਔਰੰਗਜ਼ੇਬ ਨੂੰ ਰਿਪੋਰਟ ਪਹੁੰਚੀ, ਉਹਨਾਂ ਕੋਲ ਹੀ ਪਹੁੰਚੀ ਇਹ ਗੱਲ ਕਿ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅੰਮ੍ਰਿਤ ਛਕਾਇਆ ਤੇ ਅਬੇ ਹਯਾਤ ਤਿਆਰ ਕੀਤਾ, ਇੱਕ ਅੰਮ੍ਰਿਤ ਤਿਆਰ ਕੀਤਾ, ਮੂਹੇ ਜਿਹੜੇ ਬੰਦੇ ਮਰਿਆਂ ਤੋਂ ਜਵਾਬ ਦਿੱਤੇ, ਮਰੇ ਬੰਦੇ ਸੀ ਉਹ ਮਰ ਗਏ। ਅੱਜ ਵੀ ਹੁੰਦਾ ਜੋ ਅੰਮ੍ਰਿਤ ਛਕਦੇ ਨਾ ਆਪਾਂ, ਅਸੀਂ ਮਰੇ ਹੋਏ ਹਾਂ, ਸਪਿਰਿਚੁਅਲੀ ਮਰੇ ਜ਼ੀਰੋ ਹੋਏ ਹਾਂ, ਸਾਨੂੰ ਮਰਿਆਂ ਨੂੰ ਗੁਰੂ ਸਾਹਿਬ ਜਵਾਲ ਕੇ ਇੱਕਦਮ ਸਾਨੂੰ ਲਾਈਵ ਅਲਾਈਵ ਕਰ ਦਿੰਦੇ। ਪਵਨ ਗੁਰੂ ਸਾਡੇ ਵਿੱਚ ਹਵਾ, ਨਾਮ ਦੀ ਹਵਾ ਪਾ ਕੇ, ਗੁਰੂ ਦਾ ਦੀਖਿਆ ਰੂਪ ਉਹ ਪਾ ਕੇ ਸਾਨੂੰ ਜਵਾਲ ਦਿੰਦੇ ਨੇ ਮਰਿਆਂ ਨੂੰ, ਸਾਡੇ ਮਰੇ ਹੋਇਆਂ ਨੂੰ। ਵੀ ਆਰ ਡੈਡ ਸਪਿਰਿਚੁਅਲੀ ਵਿਦ ਅੰਮ੍ਰਿਤ, ਗੁਰੂ ਗਿਵਸ ਅਸ ਦਾ ਅੰਮ੍ਰਿਤ, ਦੈਨ ਹੀ ਗਿਵਸ ਦ ਗੁਰਦੀਖਿਆ ਦ ਨਾਮ, ਦੈਨ ਵੀ ਆਰ ਅਲਾਈਵ, ਫਿਰ ਸਾਡੇ ਫਿਰ ਜੀ ਪੈਂਦੇ। ਉਹਨਾਂ ਨਾਲ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਤੁਸੀਂ ਸੱਚੇ ਪਾਤਸ਼ਾਹ ਸਾਨੂੰ ਇਹ ਉਹ ਚੀਜ਼ ਬਖਸ਼ੋ, ਰਿਕੁਐਸਟ ਕੀਤੀ ਗੁਰੂ ਸਾਹਿਬ ਨੇ, ਜਿੱਥੇ ਬਾਕੀ ਛੱਕ ਤੁਸੀਂ ਉੱਥੇ ਅੰਮ੍ਰਿਤ ਛੱਕ ਲਓ। ਉਹ ਕਹਿੰਦੇ ਪਰ ਸਾਡੀ ਇੱਕ ਸ਼ਰਤ ਹੈ ਜੇ ਅਸੀਂ ਅੰਮ੍ਰਿਤ ਛਕਣਾ। ਦੇਖੋ ਸ਼ਰਤ ਗੁਰੂ ਸਾਹਿਬ ਤੇ ਲਾਉਂਦੇ ਜਿਹਨੇ ਅੰਮ੍ਰਿਤ ਦੇਣਾ ਉਹਨੂੰ ਕਹਿੰਦੇ ਨੇ ਕਿ ਅਸੀਂ ਹਾਂ ਰਾਜੇ, ਅਸੀਂ ਬਾਕੀ ਲੋਕਾਂ ਨਾਲ ਅੰਮ੍ਰਿਤ ਨਹੀਂ ਛਕਦੇ, ਸਾਡੇ ਡਿਸਟਿੰਕਸ਼ਨ ਹੋਣੀ ਨਾ, ਤਾਂ ਸਾਡੇ ਡਿਫਰੈਂਟ ਜਗ੍ਹਾ ਤੇ। ਉਸ ਵੇਲੇ ਗੁਰੂ ਸਾਹਿਬ ਨੇ ਕਹਿੰਦੇ ਤੂੰ ਅੰਮ੍ਰਿਤ ਛਕਣਾ ਤੇ ਬੰਦੇ ਬਣ ਕੇ ਛਕ ਲੈ ਤੇ ਜਾਓ। ਜੋ ਲਫ਼ਜ਼ ਗੁਰੂ ਸਾਹਿਬ ਨੇ ਕਹੇ, ਇਨ ਗਰੀਬ ਸਿੱਖਣ ਕੋ ਮੈਂ ਦਿਉਂ ਪਾਤਸ਼ਾਹੀ, ਯਾਦ ਰਹੇ ਹਮਰੀ ਗੁਰਿਆਈ, ਯਾਦ ਰੱਖੇ ਹਮਰੀ ਗੁਰਿਆਈ। ਤੁਸੀਂ ਇਹਨਾਂ ਨੂੰ ਕਹਿੰਦੇ ਨਾ ਆਹ ਗਰੀਬ ਨੇ, ਇਹ ਕੋਈ ਕਿੱਥੇ ਆ, ਇਹ ਕੋਈ, ਤੁਸੀਂ ਤੇ ਇਹਨਾਂ ਨੂੰ ਗਰੀਬ ਕਹਿੰਦੇ, ਮੈਂ ਤੇ ਇਹਨੂੰ ਪਾਤਸ਼ਾਹੀ ਦੇਣੀ ਆ, ਇਹਨੂੰ ਰਾਜ ਭਾਗ ਦੇਣਾ ਆ ਕਿ ਸਾਰਾ ਸੰਸਾਰ ਯਾਦ ਰੱਖੇਗਾ ਇਹ ਗੁਰੂ ਗੋਬਿੰਦ ਸਿੰਘ ਨੂੰ ਇਸ ਗੱਲ ਕਰਕੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕੀਤਾ ਵੀ ਇਹੀ। ਹਿੰਦੂ ਤੇ ਸਾਨੂੰ ਕੋਈ ਸ਼ੂਦਰ ਕਹਿ ਕੇ ਪਜਾ ਦਿਨ ਵੜਨ ਦਿੰਦੇ ਸੀ, ਕੋਈ ਕਹਿੰਦਾ ਸ਼ੂਦਰ ਹੈ, ਕੋਈ ਕਹਿੰਦਾ ਨਾਈ, ਕੋਈ ਛੀਂਬਾ ਕਹਿ ਕੇ ਭਜਾ ਦਿੰਦੇ ਹੁੰਦੇ ਸੀ। ਗੁਰੂ ਸਾਹਿਬ ਨੇ ਸਾਰਿਆਂ ਨੂੰ ਗੱਲ ਨਾਲ ਨਾਲ ਲਾਇਆ, ਸਾਰਿਆਂ ਨੂੰ ਉਪਦੇਸ਼ ਦਿੱਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ, ਪਰ ਉਪਕਾਰ ਨਹੀਂ ਕੀਤਾ ਸਾਡੇ ਤੇ। ਗੁਰੂ ਸਾਹਿਬ ਨੂੰ ਸਾਨੂੰ ਸਾਡੀ ਲੋੜ ਨਹੀਂ, ਇਹ ਮਤ ਸਮਝੋ, ਭੁਲੇਖਾ ਨਾ ਖਾਇਓ ਕਿ ਗੁਰੂ ਸਾਹਿਬ ਨੂੰ ਸਾਡੀ ਲੋੜ ਆ, ਸਾਡੇ ਡਾਲਰਾਂ ਦੀ ਲੋੜ ਹੈ ਗੁਰੂ ਸਾਹਿਬ ਨੂੰ, ਕਿ ਮੱਥਾ ਟੇਕਦੇ ਗੁਰੂ ਸਾਹਿਬ ਨੂੰ ਸਾਡੇ ਕਹਿੰਦੇ ਨੇ, ਜੋ ਗੁਰਦੁਆਰੇ ਜਾਂਦੇ ਉੱਥੇ ਪੈਸੇ ਮੰਗੇ ਜਾਂਦੇ, ਉਹ ਗੁਰੂ ਸਾਹਿਬ ਨੇ ਉਹ ਸ਼ਾਇਦ ਕਮੇਟੀ ਵਾਲੇ ਆਪਣੇ ਕੋਈ ਫੰਡ ਕਰਦੇ ਹੁੰਦੇ, ਪਰ ਗੁਰੂ ਸਾਹਿਬ ਸਾਡੇ ਡਾਲਰਾਂ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਸਾਡੇ ਗੋਬਿੰਦ ਭਾਉ ਭਗਤ ਦਾ ਭੁੱਖਾ, ਇੱਕ ਭੁੱਖਿਆ ਸਾਡੇ ਗੁਰੂ ਸਾਹਿਬ ਨੂੰ, ਵਾਹਿਗੁਰੂ ਨੂੰ ਉਹ ਭੁੱਖਿਆ, ਸਾਡੇ ਗੁਰੂ ਸਾਹਿਬ ਨੂੰ ਉਹ ਭੁੱਖਿਆ ਸਾਡੇ ਪਿਆਰ ਦੀ ਭੁੱਖ, ਸਾਡੀ ਜੋ ਸਾਡੇ ਵਿੱਚ ਜਿਹੜੇ ਸਾਡੇ ਵਿੱਚ ਪਿਆਰ ਨਾ ਉਹਦੀ ਭੁੱਖ ਹੈ ਗੁਰੂ ਸਾਹਿਬ, ਹੋਰ ਕਿਸੇ ਦੀ ਭੁੱਖ ਨਹੀਂ, ਨਾ ਸਾਡੇ ਡਾਲਰਾਂ ਦੀ ਭੁੱਖ ਹੈ, ਨਾ ਸਾਡੇ ਫੈਸ਼ਨਾਂ ਦੇ ਆਣ ਕੇ ਭੁੱਖ, ਉਹਨੂੰ ਗੁਰੂ ਸਾਹਿਬ ਕਿਸੇ ਚੀਜ਼ ਦੀ ਭੁੱਖ ਨਹੀਂ। ਗੁਰੂ ਸਾਹਿਬ ਨੇ ਸਾਨੂੰ ਇੱਕ ਭੁੱਖ ਹੈ ਗੁਰੂ ਸਾਹਿਬ ਨੂੰ ਪਿਆਰ ਦੀ, ਪਰ ਸਾਨੂੰ ਗੁਰੂ ਸਾਹਿਬ ਦੀ ਲੋੜ ਆ, ਸਾਨੂੰ ਗੁਰੂ ਸਾਹਿਬ ਦੀ ਲੋੜ ਆ ਕਿ ਗੁਰੂ ਸਾਹਿਬ ਨੇ ਸਾਡਾ ਪਾਰ ਉਤਾਰਾ ਕਰਨਾ, ਗੁਰੂ ਸਾਹਿਬ ਨੇ ਸਾਨੂੰ ਸਿੱਖੀ ਬਖਸ਼ਣੀ ਆ। ਇਹ ਰਸਤੇ ਤੁਰ ਕੇ ਤੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਇਹ ਰਸਤਾ ਕਿਹੋ ਜਿਹਾ ਹੈ। ਜੇ ਰੋਜ਼ ਬਾਟਾ ਪਾਇਆ, ਬਾਟੇ ਵਿੱਚ ਜਲ ਪਾਇਆ, ਵਿੱਚ ਖੰਡ ਪਾਈ, ਪਰ ਖਾਈਏ ਉਹ ਖੰਡ ਨੂੰ ਖਾਈਏ ਨਾ, ਤੇ ਖੰਡ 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 ਕਰੀ ਜਾਈਏ ਤੇ ਖੰਡ ਦਾ ਸਵਾਦ ਤੇ ਨਹੀਂ ਨਾ ਮਿਲਿਆ,
ਜਿਨ੍ਹਾਂ ਦੇ ਰਸਤੇ ਤੇ ਤੁਰੇ ਨਹੀਂ, ਸਾਨੂੰ ਪਤਾ ਕਿਸ ਤਰ੍ਹਾਂ ਲੱਗਾ ਰਸਤਾ ਕਿੰਨਾ ਸਵਾਦ ਆ, ਇਹ ਵੀ ਰਸਤਾ ਦੇਖ ਕੇ ਦੇਖ ਲਓ। ਬਾਕੀ ਸਾਰੇ ਕੰਮ ਆਪਾਂ ਟੀਵੀ ਦੇਖ ਲੈਂਦੇ ਬਹੁਤ ਚਿਰ, ਥੋੜਾ ਟੀਵੀ ਘਟਾ ਕੇ ਇਧਰ ਦੇਖ ਲਓ। ਟੀਵੀ ਦੀ ਗੱਲ ਦੇਖੋ, ਨਵੀਆਂ ਤੋਂ ਨਵੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ। ਪਹਿਲੋਂ 3 ਸਾਲ ਪਹਿਲਾਂ ਮੈਨੂੰ ਯਾਦ ਆ, ਦੇਖਣਾ ਤੁਹਾਡਾ ਫਿਰ ਹੋਮਵਰਕ ਯਾਦ ਕਿ ਨਹੀਂ, 3 ਸਾਲ ਪਹਿਲਾਂ ਕੀ ਕਰਦੇ ਸੀ ਤੁਸੀਂ, ਜੋ ਲੈਕਚਰ ਤੁਹਾਨੂੰ ਕੀਤਾ ਤੁਹਾਨੂੰ ਸੁਣਦੇ ਸੀ ਕਿ ਨਹੀਂ। ਆਪਾਂ ਮੈਂ ਤੁਹਾਨੂੰ ਯਾਦ ਕਰਾ ਦਿੰਦਾ, ਮੇਰੀ ਡਿਊਟੀ ਹੈ ਯਾਦ ਕਰਨ। ਟੀਚਰ ਯਾਦ ਕਰਾਉਂਦਾ ਰਹਿੰਦਾ, ਬੱਚੇ ਜਿਹੜੇ ਨੇ ਉਹਨਾਂ ਦੀ ਯਾਦ ਰੱਖਣ ਨਾਲ ਟੀਚਰ ਰੋਜ਼ ਰਿਮਾਇੰਡ ਕਰਦਾ। ਆਪਾਂ ਇੱਕ ਸਟੋਰੀ ਦੇ ਬਾਰੇ ਡਿਸਕਸ ਕੀਤਾ ਸੀ ਕਿ ਇੱਕ ਸਿੰਘ ਹੁੰਦਾ ਸੀ ਬਾਬਾ ਰਾਮਪੁਰ ਖੇੜੇ ਵਾਲੇ ਭਾਈ ਹਰਨਾਮ ਸਿੰਘ, ਬਾਬਾ ਹਰਨਾਮ ਸਿੰਘ ਦੇ ਨਾਲ ਉਹਨਾਂ ਦੇ ਕੋਲ ਆਇਆ ਸੀ। ਉਹ ਬੋਲ ਨਹੀਂ ਸਕਦਾ ਸੀ, ਬਾਬਾ ਸੁਣਦਾ ਵੀ ਨਹੀਂ ਸੀ ਉਹਨੂੰ, ਕੁਛ ਨਹੀਂ ਸੀ ਆਉਂਦਾ ਉਹਨੂੰ, ਡੈਫ ਐਂਡ ਡੰਮ ਜਿਹਨੂੰ ਕਹਿੰਦੇ ਨੇ, ਥੋੜਾ ਥੋੜਾ ਬਹੁਤ ਥੋੜਾ ਸੁਣਦਾ, ਬਹੁਤ ਆਉ ਕਰ ਸਕਦਾ ਸੀ। ਜਿਹਨੂੰ ਰਿਟਾਰਡਡ ਕਹਿੰਦੇ ਆਪਾਂ, ਉਹ ਸੀ, ਉਹ ਰਿਟਾਰਡਡ ਬੰਦਾ ਸੀ। ਫੈਮਿਲੀ ਨੇ ਸੋਚਿਆ ਕਿ ਸਾਡੇ ਕੰਮ ਤੇ ਘਰੇ ਆਉਣਾ ਨੀ, ਇਹਨੂੰ ਉੱਥੇ ਗੁਰਦੁਆਰਾ ਡੇਰੇ ਤੇ ਭੇਜ ਦੇ, ਕੋਈ ਨਾ ਕੋਈ ਕੰਮ ਕਰ ਲੇਗਾ। ਉਹਨੂੰ ਉੱਥੇ ਭੇਜ ਦਿੱਤਾ ਤੇ ਉਹ ਡੇਰੇ ਚ ਰਹਿਣ ਲੱਗ ਪਿਆ। ਮੈਂ ਬਹੁਤ ਸ਼ੋਰਟ ਸਮਰੀ ਕਰਾਂ ਕਿਉਂਕਿ ਆਪਾਂ ਡਿਸਕਸ਼ਨ ਥੋੜਾ ਬਹੁਤ ਹੋਰ ਵੀ ਕਰਨਾ। ਤੇ ਉਹਨੂੰ ਕਿਹਾ ਕਿ ਬਾਬਾ ਜੀ ਨੇ ਕਿਹਾ ਤੂੰ, ਉਹਦੀ ਭੈਣ ਨੂੰ ਪੁੱਛਿਆ ਬੋਲ ਸਕਦਾ, ਉਹ ਕਹਿੰਦੇ ਮਾਤਾ ਪਿਤਾ ਹੈ ਨੀ, ਮੈਂ ਹੀ ਭੈਣ ਆ ਇਕੱਲੀ ਇਹਦੀ। ਕਹਿੰਦੇ ਬੋਲ ਬਾਲ ਨਹੀਂ ਸਕਦਾ ਨੀ, ਫਿਰ ਕਹਿੰਦਾ ਇਤਲਾ ਕਰ ਹੈ ਇਹਨੂੰ ਪਤਾ ਵੀ ਨਾ, ਤੂੰ ਵਾਹਿਗੁਰੂ ਵਾਹਿ ਕਰ ਲਿਆ ਕਰ। ਉਹ ਵਾਹਿਗੁਰੂ ਵੀ ਨੀ ਕਹਿ ਸਕਦਾ ਸੀ, ਵਾਹ ਦੂ ਕਹੀ ਜਾਣਾ ਉਹਨੇ ਸਾਰੀ ਰਾਤ ਸਾਰਾ ਦਿਨ। ਉਹ ਬਾਬਾ ਜੀ ਵਾਹ ਦੂ ਕਹੀ ਜਾਂਦਾ, ਨਾਲ ਸੇਵਾ ਜਿਹਨੀ ਬਖਸ਼ੀ ਸੇਵਾ ਕਰੀ ਜਾਂਦਾ ਸੀ। ਦੇਖੋ ਉਹ ਅੰਮ੍ਰਿਤ ਛਕ ਕੇ ਗੁਰਸਿੱਖ ਬਣ ਗਿਆ। ਉਹਨੂੰ ਸਾਰੀ ਦਿਹਾੜੀ ਇਹ ਜ਼ੁਬਾਨ ਨਹੀਂ ਸੀ ਬੋਲ ਸਕਦੀ, ਹਰ ਵੇਲੇ ਕਰੀ ਜਾਣਾ। ਤੇ ਉਹਨੂੰ ਦੇਖੋ ਆਗਮ ਨਿਗਮ ਦੀਆਂ ਗੱਲਾਂ ਬਾਰੇ, ਆਗਮ ਨਿਗਮ ਦੀਆਂ ਗੱਲਾਂ ਦੇ ਬਿਓਨ ਆ ਵਰਲਡ ਤੋਂ ਗੱਲਾਂ ਪਤਾ ਲੱਗਣ ਲੱਗ ਪਈਆਂ, ਜੋ ਹੋਣਾ ਫਿਊਚਰ ਵਿੱਚ ਉਹਦਾ ਪਤਾ ਲੱਗਣ ਲੱਗ ਪਿਆ। ਇੱਥੋਂ ਤੱਕ ਉਹਨੂੰ ਜਿਹੜੇ ਸੈਲੈਸਟੀਅਲ ਸਾਊਂਡ ਜਿਹੜੇ ਕਹਿੰਦੇ ਨਾਦ ਜਿਹੜੇ ਨੇ ਉਹ ਸੁਣਨ ਲੱਗ ਪਏ ਉਹਨੂੰ, ਉਹ ਸਿੱਧੇ ਸਾਦੇ ਨੂੰ, ਉਹ ਨਾਦ ਜਿਹੜੇ ਆਪਾਂ ਸੁਣਨਾ ਚਾਹੁੰਦੇ ਉਹਨੂੰ ਸੁਣਨ ਲੱਗ ਪਏ। ਸਿੱਧਾ ਸਾਦਾ ਬੰਦਾ ਸੀ, ਹੋਰ ਕੋਈ ਨੀ ਗੱਲ ਸੀ। ਫੈਮਿਲੀ ਨੂੰ ਪਤਾ ਲੱਗ ਗਿਆ ਕਿ ਥੋੜਾ ਠੀਕ ਹੋ ਗਿਆ। ਹੱਥ ਪੈਰ ਵੀ ਚੱਲਦੇ ਨਹੀਂ ਸੀ ਉਹਦੇ, ਕ੍ਰਿਪਲ ਥੋੜਾ ਜਿਹਾ ਸੀ, ਉਹ ਹੱਥ ਪੈਰ ਵੀ ਚੱਲਣ ਲੱਗ ਪਏ ਨਾਮ ਦੀ ਬਹੁਤ ਸ਼ਕਤੀ ਨਾਲ। ਫੈਮਿਲੀ ਸੋਚਿਆ ਵਾਪਸ ਲੈ ਜਾਈਏ, ਆਣ ਕੇ ਭੈਣ ਜੀ ਕਹਿੰਦੇ ਬਹਾਨਾ ਲਾ ਲਿਆ ਕਿ ਸਾਨੂੰ 2 ਹਫ਼ਤੇ ਜੇ ਛੁੱਟੀ ਦੇ ਦਿਓ, ਅਸੀਂ ਇਹਦੇ ਨਾਲ ਬੜਾ ਚਿਰ ਹੋ ਗਿਆ ਪਿਆਰ ਭਰੀਆਂ ਗੱਲਾਂ ਬਾਤਾਂ ਕਰਨੀਆਂ। ਫੈਮਿਲੀ ਕਹਿੰਦੇ ਘਰੇ ਲੈ ਗਏ। ਬਿਮਾਰੀ ਪੈ ਗਈ ਉਹਨੂੰ, ਜੇ ਟੀਬੀ ਦੀ ਬਿਮਾਰੀ, ਟਿਊਬਰਕਲੋਸਿਸ ਟੀਬੀ ਹੁੰਦਾ ਨਾ, ਉਹਨੂੰ ਟੀਬੀ ਦੀ ਬਿਮਾਰੀ ਪੈ ਗਈ। ਜਿਹਨੂੰ ਕੁਛ ਪਤਾ ਨੀ, ਕੁਛ ਦਿਸਦਾ ਨੀ, ਇੱਕ ਦਿਨ ਗੁਆਂਢੀਆਂ ਦੇ ਘਰ ਚਲੇ ਗਿਆ, ਟੀਵੀ ਦੇਖ ਲਿਆ, ਕੀ ਰੰਗ ਬਿਰੰਗੀਆਂ ਚੀਜ਼ਾਂ, ਵਾਹ ਵੈਰੀ ਨਾਈਸ, ਪਤਾ ਨੀ ਕੀ ਦੇਖ ਲਿਆ ਉਹਨੇ, ਕਾਰਟੂਨ ਦੇਖ ਲਿਆ ਉਹਨੇ, ਭੱਜੇ ਮਿੱਕੀ ਮਾਊਸ ਦੇਖ ਲਿਆ ਹੋਣਾ ਉਹਨੂੰ, ਹੋਰ ਕੀ ਉਹਨੂੰ ਪਤਾ ਕੀ ਉਹਨੇ ਮਿੱਕੀ ਮਾਊਸ ਦੇਖਿਆ ਹੋਣਾ ਉਹਨੇ, ਭੱਜਦਾ ਹਾ ਹਾ ਬਹੁਤ ਸੋਹਣੀਆਂ ਗੱਲਾਂ, ਉਹਨੂੰ ਮਿੱਕੀ ਮਾਊਸ ਦੇਖਣ ਲੱਗ ਪਿਆ ਰੋਜ਼ ਹਰ ਵੇਲੇ। ਜਿੱਥੋਂ ਉਹ ਗੁਆਂਢੀ ਤੰਗ ਹੋ ਗਏ, ਸਵੇਰ ਤੋਂ ਸ਼ਾਮ ਤੱਕ ਮੈਂ ਟੀਵੀ ਦੇਖਣਾ, ਉਹਨੂੰ ਟੀਵੀ ਕਹਿਣਾ ਵੀ ਨੀ ਆਉਂਦਾ ਸੀ, ਟੈਲੀਵਿਜ਼ਨ ਕਹਿਣਾ, ਟਰਾਲੀ ਕਹੀ ਜਾਣਾ ਉਹਨੇ, ਕਿਸੇ ਕਰ ਦੇਣਾ ਟਰਾਲੀ ਓਕੇ ਟਰਾਲੀ, ਉਹ ਟਰਾਲੀ ਜਿਹੜੇ ਟੀਵੀ ਦੇਖਣ ਲੱਗ ਪੈਣਾ। ਉਹ ਗੁਆਂਢੀ ਵੀ ਤੰਗ, ਫੈਮਿਲੀ ਤੰਗ ਆ ਗਈ, ਉਹਦੇ ਮਨ ਚ ਹਰ ਵੇਲੇ ਲੋਕਾਂ ਦੇ ਘਰੋਂ, ਕਿਉਂ ਉਹ ਕਹਿੰਦੇ ਸਾਡੇ ਉਹ ਭੈਣ ਦੇ ਘਰ ਟੀਵੀ ਨਹੀਂ ਸੀ, ਗੁਆਂਢੀ ਦੇ ਘਰ ਸੀ, ਉੱਥੇ ਜਾ ਕੇ ਵੇਖੀ ਜਾਣਾ ਉਹਨੇ, ਉਹ ਸਾਰੇ ਤੰਗ ਆ ਗਏ। ਇੱਕ ਤੇ ਬੰਦਾ ਸਿੱਧਾ ਸਾਦਾ, ਦੂਜਾ ਸਾਰੀ ਦੇਰੀ ਲੋਕਾਂ ਦੇ ਘਰ, ਤੁਹਾਡੇ ਘਰ ਆਣ ਕੇ ਕੋਈ ਗੁਆਂਢੀ ਆਣ ਕੇ ਤਾਂ ਟੀਵੀ ਦੇਖਣਾ, ਤੂੰ ਦੇਖਣ ਦਊਂਗੇ ਜੀ, ਮੈਂ ਟੀਵੀ ਦੇਖਣਾ ਤੁਹਾਡੇ ਘਰ, ਪੈਸੇ ਤੁਸੀਂ ਦੇਖਣ ਦੋਗੇ ਰਾਤ ਮਿਟਣਾ ਇੱਥੇ ਨਹੀਂ ਨਾ, ਕਿਹੜਾ ਆ ਗਿਆ ਇੱਥੇ ਸਾਡੀ ਪ੍ਰਾਈਵੇਸੀ। ਇਸ ਤਰ੍ਹਾਂ ਹੀ ਹੋਇਆ, ਉਹ ਗੁਆਂਢੀ ਸਾਰੇ ਪਿੰਡ ਤੰਗ, ਕਦੇ ਕਿਸੇ ਦੇ ਘਰ ਟੀਵੀ ਦੇਖਣਾ, ਕਦੇ ਕਿਸੇ ਦੇ ਘਰ, ਲੋਕੀ ਦਰਵਾਜ਼ੇ ਬੰਦ ਕਰਨ। ਇਸ ਤਰ੍ਹਾਂ ਜਿਹੜਾ ਬੰਦਾ ਦੇਖੋ ਕਿੱਥੇ ਉਹਨੂੰ ਨਾਦ ਸੁਣਦੇ ਸੀ, ਕਿੱਥੇ ਉਹ ਟੀਵੀ ਦੇ ਭੋਸੇ ਵਿੱਚ ਪੈ ਗਿਆ ਇੱਕ ਵਾਰ ਟੀਵੀ ਦੇਖ ਕੇ, ਤੇ ਉਸ ਤੋਂ ਬਾਅਦ ਕੀ ਹੋਇਆ, ਉਸ ਫੈਮਿਲੀ ਤੰਗ ਆ ਕੇ ਵਾਪਸ ਲਾਇਆ ਡੇਰੇ ਚ, ਕਹਿੰਦੇ ਬਾਬਾ ਜੀ ਇਹ ਤੇ ਬਾਬਾ ਜੀ ਚੜਾਈ ਕਰ ਗਏ ਸਨ,
ਫਿਰ ਉਹ ਕਹਿੰਦੇ ਕਿ ਇਸ ਤਰ੍ਹਾਂ ਫਿਰ ਡੇਰੇ ਚ ਰਹਿਣ ਲੱਗ ਪਿਆ ਦੁਬਾਰਾ। ਫਿਰ ਡੇਰੇ ਤੇ ਇਸ ਤਰ੍ਹਾਂ ਲੋਕਾਂ ਦੇ ਪਿੰਡਾਂ ਦੇ ਡੇਰੇ ਪਿੰਡਾਂ ਦੇ ਰਾਮਪੁਰ ਖੇੜਾ ਜਿੱਥੇ ਉੱਥੇ ਲੱਗ ਗਏ ਲੋਕਾਂ ਦੇ ਘਰਾਂ ਚ ਵੜ ਗਿਆ, ਟਰਾਲੀ ਟਰਾਲੀ ਦੇਖਣੀ। ਪਹਿਲਾਂ ਪਤਾ ਕੀ ਪੁੱਛਿਆ ਜੋ ਆਇਆ ਡੇਰੇ ਚ ਵਾਪਸ, ਕਹਿੰਦੇ ਇੱਥੇ ਟਰਾਲੀ ਹੈਗੀ ਆ ਡੇਰੇ ਚ ਆਣ ਕੇ? ਫਸਟ ਕੁਸ਼ਚਨ, ਟਰਾਲੀ ਦਾ ਟੀਵੀ ਟੈਲੀਵਿਜ਼ਨ ਹੈਗਾ ਡੇਰੇ ਚ? ਉਹ ਕਹਿੰਦਾ ਟਰਾਲੀ ਦੇਖਣੀ ਇੱਥੇ? ਹਾਂ, ਤਾਂ ਟਰਾਲੀ ਬਹੁਤ ਸੋਹਣੀ ਹੁੰਦੀ ਆ, ਇੱਦਾਂ ਕਹਿੰਦਾ। ਉੱਥੇ ਉੱਥੇ ਨਾ ਪਿਕਚਰਾਂ ਬਹੁਤ ਸੋਹਣੇ ਸੁਣਿਆ, ਉੱਥੇ ਉਹ ਇਸ ਤਰ੍ਹਾਂ ਭੱਜਦੇ ਆ, ਕਾਰਾਂ ਡਿੱਗਦੀਆਂ, ਬੰਦਾ ਇਹ ਉਸ ਤਰ੍ਹਾਂ ਸਟੋਰੀਆਂ ਸੁਣਾਉਣ ਲੱਗ ਪਿਆ ਸਾਰਿਆਂ ਨੂੰ ਟੀਵੀ ਦੀਆਂ। ਤੇ ਕੁਝ ਜਿਹੜਾ ਬੰਦਾ ਜਿਹਨੂੰ ਦੁਨੀਆਂ ਦਾ ਕੁਛ ਨੀ ਪਤਾ, ਸਿੱਧਾ ਸਾਦਾ ਬੰਦਾ, ਬੋਲਣ ਦਾ ਪਤਾ ਨਹੀਂ, ਬੋਲਣ ਦਾ ਪਤਾ, ਦੂਜੇ ਪਾਸੇ ਉਹਨੂੰ ਗੁਰਬਾਣੀ ਦੇ ਨਾਦ ਸੁਣ ਲੱਗ ਪਏ, ਜਿਹੜੇ ਸਨ ਤਰਸਦੇ ਸੁਣ ਨੂੰ, ਉਹਨੂੰ ਉਹ ਸੁਣ ਪਏ, ਅੱਜ ਟੀਵੀ ਦੇਖ ਕੇ ਕੀ ਉਹਦਾ ਹਾਲ ਬਣਿਆ? ਸਭ ਕੁਛ ਵਿਸਰ ਗਿਆ, ਜ਼ੀਰੋ ਹੋ ਗਿਆ ਟੀਵੀ ਦੇਖ ਦੇਖ ਕੇ। ਹਰ ਵੇਲੇ ਟੀਵੀ ਦੇਖਣਾ, ਟੀਵੀ ਇਹ ਮਨ ਚ ਆ ਗਿਆ, ਉਹ ਤੇ ਉਹਨੂੰ ਨਾ ਪਤਾ ਨਾ ਦੇਖ ਸਕਦਾ। ਅਸੀਂ ਤੇ ਸਾਨੂੰ ਸਭ ਕੁਛ ਪਤਾ, ਟੀਵੀ ਤੇ ਕੀ ਹੋਇਆ, ਕੀ ਸੀਨ ਆ ਰਿਹਾ, ਮਾਈਕਲ ਜੈਕਸਨ ਨੇ ਕੀ ਕਰਨਾ, ਆਹ ਬਾਲੀਵੁੱਡ ਚ ਕੀ ਹੋਣਾ, ਸਾਰਾ ਸਾਨੂੰ ਪਤਾ, ਆਹ ਹੀਰੋ ਕੀ ਕਰਦਾ, ਕੀ ਨੱਚਦੇ ਟੱਪਦੇ, ਜੋ ਕਰ ਮਰਜ਼ੀ ਕਰਦੇ, ਅਸੀਂ ਕਿਸ ਤਰ੍ਹਾਂ ਬਚ ਸਕਦੇ ਹਾਂ? ਟੀਵੀ ਆ ਇਹ ਬਿਮਾਰੀ ਵਧਣੀ ਆ, ਘਟਣੀ ਨਹੀਂ। ਘਟਣੀ ਕਿਸ ਤਰ੍ਹਾਂ? ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਸਤਿਗੁਰ ਜੋਗੀ ਦੇ ਨਾਲ ਜਾ ਮੈਡੀਸਨ ਡਾਕਟਰ ਨਾਲ ਰਲਾਂਗੇ ਤਾਂ ਹੀ ਸਾਡੀ ਮੈਡੀਸਨ ਕਿਉਰ ਹੋ ਸਕਦੀ ਆ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਸਾਹਿਬ ਸਾਡੇ ਨਾਲ ਹਰ ਵੇਲੇ ਨੇ, ਹਾਜ਼ਰ ਨਾਜ਼ਰ। ਬੇਨਤੀ ਹੈ, ਪਹਿਲੇ ਅਰਦਾਸ ਨੇ ਬੇਨਤੀ ਕਰਦੇ, ਦਸੇ ਪਾਤਸ਼ਾਹੀਆਂ ਹੁਣ ਵੀ ਹਾਜ਼ਰ ਨਾਜ਼ਰ ਨੇ। ਸਾਨੂੰ ਤੁਹਾਡੇ ਨਾਲ ਇੱਕ ਵਾਰਤਾ ਸ਼ੇਅਰ ਕਰਨ ਲੱਗਾ, ਜਿਹੜੀ ਤਕਰੀਬਨ 70 ਸਾਲ 80 ਸਾਲ ਪਹਿਲਾਂ ਦੀ ਵਾਰਤਾ ਹੈ। 70-80 ਈਅਰਸ ago, 70-80 ਸਾਲ ਪਹਿਲਾਂ ਇੱਕ ਬੀਬੀ ਸੁਖਦੇਵ ਕੌਰ ਉਹਦਾ ਨਾਮ ਸੀ, ਜਦ ਪਹਿਲਾਂ ਤੁਹਾਡੇ ਨਾਲ ਕਿਤੇ ਸਾਂਝੀ ਕੀਤੀ ਹੋਏਗੀ, ਬੀਬੀ ਸੁਖਦੇਵ ਕੌਰ ਉਹਦਾ ਨਾਮ ਸੀ। ਉਹ ਸੀ ਭਾਈ ਸਾਹਿਬ ਰਣਜੀਤ ਸਿੰਘ ਪਿੰਡ ਦੇ ਲਾਗੇ ਰਹਿੰਦੀ ਸੀ, ਬਹੁਤ ਲਾਗੇ, ਤੇ ਭਾਈ ਸਾਹਿਬ ਦਾ ਬਹੁਤ ਪਿਆਰ ਸੀ ਉਹਦੇ ਨਾਲ, ਤੇ ਸੰਥਿਆ ਕਰਦੇ ਹੁੰਦੇ ਸੀ ਭਾਈ ਸਾਹਿਬ ਤੋਂ, ਬਾਣੀ ਪੜ੍ਹਨੇ, ਕੀਰਤਨ ਬਹੁਤ ਸੋਹਣਾ ਕਰਦੇ ਹੁੰਦੇ ਸੀ। ਤੇ ਫੈਮਿਲੀ ਨੇ ਸੋਚਿਆ ਕਿ ਇਹ ਜਵਾਨ ਹੋ ਗਈ ਆ, ਸ਼ੀ ਇਸ ਗਰੋਇੰਗ ਅਪ, ਸ਼ੀ ਇਸ ਅਡਲਟ ਨਾਉ, ਇਹ ਤਾਂ ਵਿਆਹ ਕਰਦੀ ਹੈ। ਤੇ ਫੈਮਿਲੀ ਜਿਹੜਾ ਭਰਾ ਸੀ ਸਾਰੇ ਚਾਹੁੰਦੇ ਸੀ ਕਿ ਇਹਦਾ ਵਿਆਹ ਕਿਸੇ, ਉਹਦਾ ਅੰਮ੍ਰਿਤ ਕਿਹਾ ਸੀ, ਫੈਮਿਲੀ ਅੰਮ੍ਰਿਤਧਾਰੀ ਨਹੀਂ ਸੀ, ਉਹ ਸੋਚਿਆ ਕਿਸੇ ਨੇ ਆਮ ਬੰਦੇ ਨਾਲ ਕਰ, ਉਹਨੇ ਇੱਕ ਮੁੰਡਾ ਲੱਭਿਆ ਕਿ ਇਹਦਾ ਵਿਆਹ ਇਹਦੇ ਨਾਲ ਕਰ ਦਈਏ, ਪਰ ਉਹ ਮੁੰਡਾ ਅੰਮ੍ਰਿਤਧਾਰੀ ਨਹੀਂ ਸੀ। ਮੁੰਡਾ ਜਿਹੜਾ ਅੰਮ੍ਰਿਤਧਾਰੀ ਨਹੀਂ ਸੀ, ਤੇ ਬੀਬੀ ਨੇ ਸੋਚਿਆ, ਦੇਖਿਆ ਕਿ ਜੇ ਮੁੰਡਾ ਅੰਮ੍ਰਿਤਧਾਰੀ, ਮੈਂ ਵਿਆਹ ਨਹੀਂ ਕਰ ਸਕਦੀ ਉਹਦੇ ਨਾਲ। ਉਹਨੇ ਆਪਣੇ ਭਰਾ ਨੇ ਕਿਹਾ, ਤੈਨੂੰ ਵਿਆਹ ਕਰਨਾ ਪੈਣਾ ਜੀ, ਯੂ ਹੈਵ ਟੂ ਗੈਟ ਮੈਰਿਡ ਟੂ ਦੈਟ ਪਰਸਨ, ਨਹੀਂ ਤਾਂ ਸਾਡੀ ਜਿਹੜੀ ਨੱਕ ਵੱਢੀ ਜਾਣੀ ਆ, ਸਾਡੀ ਬੇਇੱਜ਼ਤੀ ਆ। ਬੀਬੀ ਨੇ ਕਿਹਾ ਕਿ ਵੀਰਾ, ਜੋ ਮਰਜ਼ੀ ਕਰ ਲਾ, ਮੈਂ ਉਹ ਬੰਦੇ ਨਾਲ ਵਿਆਹ ਨਹੀਂ ਕਰਨਾ, ਉਹ ਅੰਮ੍ਰਿਤਧਾਰੀ ਨਹੀਂ। ਅੜ ਗਈ ਬੀਬੀ, ਭਰੋਸਾ ਸੀ, ਦ੍ਰਿੜ ਸੀ ਵਿਸ਼ਵਾਸ। ਸਾਰੇ ਬੇਟੀਆਂ ਬੱਚੀਆਂ ਤੁਸੀਂ ਹੋ, ਤੁਸੀਂ, ਤੁਹਾਡੇ ਵਾਸਤੇ, ਸਾਰਿਆਂ ਵਾਸਤੇ, ਸਿੰਘਾਂ ਵਾਸਤੇ ਸੁਣਨ ਵਾਲੀ ਗੱਲ ਹੈ ਚੰਗੀ ਤਰ੍ਹਾਂ, ਕਿਸ ਤਰ੍ਹਾਂ ਬੀਬੀ ਦ੍ਰਿੜ ਰਹੀ ਆਪਣੇ ਵਿਸ਼ਵਾਸ ਤੇ। ਭਰਾ ਕਹਿੰਦਾ, ਮੈਂ ਤੈਨੂੰ ਮਾਰ ਦੇਣਾ, ਮਾਰ ਦੇ, ਪਰ ਮੈਂ ਵਿਆਹ ਨਹੀਂ ਉੱਥੇ ਕਰਨਾ, ਅੰਮ੍ਰਿਤਧਾਰੀ ਨਹੀਂ ਗਾ। ਜਿੱਥੇ ਨਾ ਗਾਈਆਂ ਮੱਝਾਂ ਰੱਖਦੇ, ਘੋੜਿਆਂ ਦਾ ਤਬੇਲਾ ਜਿੱਥੇ ਸੀ, ਉੱਥੇ ਉੱਥੇ ਲੈ ਗਿਆ, ਖੁਰਲੀਆਂ ਦੇ ਕੋਰ ਦੇ ਕਿਰਪਾਨ ਨਾਲ ਸੀ। ਕਹਿੰਦੀ, ਕਹਿੰਦੀ ਜੋ ਮਰਜ਼ੀ ਕਰਨਾ ਕਰ ਲਾ, ਮੈਂ ਨਹੀਂ ਵਿਆਹ ਕਰਨਾ। ਅੜ ਗਏ, ਉੱਤੋਂ ਅੜ ਰਹੇ ਸੀ, ਵਿੱਚੋਂ ਉਹਨਾਂ ਦਾ ਨਾਮ ਚੱਲ ਰਿਹਾ ਸੀ, ਸਵਾਸ ਸਵਾਸ, ਬੀਬੀ ਦਾ ਸਵਾਸ ਸਵਾਸ ਨਾਮ ਚੱਲ ਰਿਹਾ ਸੀ। ਉੱਤੋਂ ਅੜ ਗਏ, ਮੈਂ ਨਹੀਂ ਕਰਨਾ। ਉਹ ਭਰਾ ਕਹਿੰਦਾ, ਇੱਕਦਮ ਨਾਮ ਸਵਾਸ ਸਵਾਸ ਚੱਲ ਰਿਹਾ ਸੀ, ਦੇਖਿਆ ਉਹਨਾਂ ਵੱਲ, ਉਹ ਭਰਾ ਘਬਰਾ ਗਿਆ ਥੋੜਾ ਜਿਹਾ, ਆਪਣੀ ਮਾਤਾ ਨੂੰ ਕਿਹਾ, ਸਮਝਾਇਆ ਇਹਨੂੰ ਕਿ ਵਿਆਹ ਉੱਥੇ ਕਰਨਾ ਪੈਣਾ। ਬੀਬੀ ਸੁਖਦੇਵ ਕੌਰ ਬਾਰੇ ਕਹਿੰਦੇ ਕਿ ਵਿਆਹ ਉੱਥੇ ਕਰਨਾ ਪੈਣਾ, ਇਹਨੂੰ ਸਮਝਾ ਦੇ, ਤੇ ਕਿਰਪਾਨ ਸੁੱਟ ਕੇ ਚੱਲ ਗਿਆ। ਪਤਾ ਕੀ ਹੋਇਆ, ਉਸੇ ਰਾਤ ਨੂੰ
बीबी जी नू दसम पाशे दर्शन हुए, गुरु गोविंद सिंह महाराज के दर्शन हुए, ते बीबी जी नू कहा आ लै सिमरना, डट के नाम जप, तेरा कुछ नहीं होना। ओ सिमरना जेड़ा दसम पातशाह ने बीबी नू दिता, अजे भी ओ फैमिली दे कोल हैगा जेड़ा सिमरना, बीबी सुखदेव कौर दे फैमिली कोल। दसम पातशाह ने आन के प्रतक रूप विच दर्शन दे के सिमरना दिता, चढ़दी कला विच रहना। देखो सतगुरु हर वेले हाजर नाजर ने, हर वेले इत्थे ने। फिर बीबी का रिश्ता बड़ी चंगी जगह होया, उत्थे व्याह नहीं होया सी, एक गुर चंगे गुरसिख पढ़िया लिखा प्रोफेसर ओदे नाल व्याह होया, ओदा सच्चे पातशाह बख्शिश करदे ने। हाजर नाजर की गल सुन लीए, ए 70-80 ईयर सुल होए पहला, 1930s दी गल है, इत्थे दी गल। असी सिमरना माला नू कहंदे ने, जिहड़ी ना माला हुंदी है हाथ पाउने उस नाम जपण वाले, ओ सिमरना ओदी बख्शिश बीच जिहड़े ना ओ बख्शिश कीती गुरु साहब ने दर्शन देख के। उन्हें सानू गुरु गोविंद सिंह महाराज जी ने गुरु ग्रंथ साहब दे नाल जोड़िया। गुरु नानक साहब ने सिद्धा ने पुछया कौन है तेरा गुरु, कौन गुरु जिसका तू चेला। गुरु साहब ने क्या शब्द गुरु, भाई गुरदास जी कहने शब्द जीती सिद्ध मंडली, जे शब्द ना शब्द दे नाल गुरु साहब ने सारे सिद्धा नू जित लिया, ते नाल की कहता की तो साहब ना पंथ निराला। कोई कहता साखा सानू हिंदू कहना, कोई मुसलमान कहना, भाई गुरु ने कहा शब्द जीती सिद्ध मंडली की तो साहब ना पंथ निराला, निराला यूनिक पंथ रचा गुरु साहब ने, ए तीसर मजहब खालसा जड़ा गुरु साहब ने यह रचिया, ए शब्द गुरु की बख्शिश की सानू। अज आपां देखिए हुण शब्द, यह शब्द जिहड़ा है जिहड़ा हुक्मनामा आया सी जदों गुरु गोबिंद सिंह महाराज ज्योति जोत समा गए। ज्योति जोत समा तो पहला जो गुरु गुरु ग्रंथ साहब जी नूं गुरता गद्दी बख्शिश ना कीती कि अज तो तुहाडे गुरु गुरु ग्रंथ साहब ने इस बारे दस्या, तो उदों हुक्मनामा जिहड़ा आया सी उहदी आपां एक लाइन की विचार करनी है। ए भी तुहाडा होमवर्क है बाकी सारे शब्द का, क्यों आप टूक मात्र जाना, टूडी पॉइंट जाना। हूं खुल्या कर्म कृपा पई ठाकुर, ए पंक्ति आउंदी आ सद हजूर हाजर है नाजर कते ना पयो दुराई। उस तो पहले पंक्ति काम क्रोध लो मोड़ निवारे निवरे सगल बैराई, ठीक है। ए सारे गुरु साहब ने अपने जीवन दे बारे क्या जो होया, इत्थे गुरु साहब कहंदे ने जेड़े गुरु नाल मैं तुहानू जोड़न लगा ना, हुण इह ना समझना इह शब्द गुरु दे पोथी आ, इह सद हजूर हाजर है नाजर। इहदे विचों ट्रांसलेशन पढ़ देना तुहानू, तुहानू समझ आवे, ही इज ऑलवेज एवर प्रेजेंट हियर एंड नाउ वॉचिंग ओवर मी, ही इज नेवर फार अवे। ओह गुरु जिहड़ा वाहेगुरु वा ओदे विच जिहड़ा शब्द जिहड़ा गुरु साहब जिहड़े ने जिन्हां मैं तुहानू जोड़ रहे हां वो हर वेले प्रेजेंट है, तुहाडे अंग संग है, कदी दूर नहीं गया, बिल्कुल। आ देखो साखी जिहड़ी है 70 ईयर पहला भी गुरु साहब आन के उन मदद कीती है उसकी बच्ची दी, सच्चे के पास चढ़दी कला च रख्या। एक होर तुहाडे नाल वार्ता गुरसिखां दी, भाई साहब भाई रणधीर सिंह बारे, जेल विच बैठे ने काल कोठड़ी विच, काल कोठड़ी नहीं ब्लैक सैल डार्क सैल, जिथे 6 महीने हो गए उथे रहिंदिआं नूं। इंग्लैंड दा वड्डा पादरी जिहड़ा ना इत्थों दा बिशप जिहड़ा गया उथे, सारे इंडिया दे जेलां चक्कर लाउंदा, सारे पासे चक्कर देख रहा कि प्रिजनर बारे देख रहा सारे ठीक हो रहा, कहने उथे गया नागपुर जेल विच, भाई साहब उम्र कैद हो रही सी नागपुर दी जेल विच रखिआ, डार्क सैल देखी ते इत्थे भी कोई रहिंदा आंदे हां एक रणधीर सिंह रहिंदा इत्थे, कहिंदे मैं इहनूं मिलना चाहुंदा देखणा। उहनूं मिले शॉर्टकट सारे पास शॉर्टकट जाणा आपां, जिन्नी तुहानूं समझ तुहानूं अज की मैं कहना चाहिआ मैसेज जिहड़ा है, सिख दा ते गुरु साहिब दा रिलेशनशिप की आ,
ਗੁਰੂ ਸਾਹਿਬ ਕਿੱਥੇ ਕਿੱਥੋਂ ਸਿੱਖ ਨੂੰ ਬਚਾਉਂਦੇ? ਤੁਸੀਂ ਭਾਈ ਜੋਗਾ ਸਿੰਘ ਦੀ ਸਾਖੀ ਸੁਣੀ ਕਿ ਪ੍ਰੋਸਟੀਟਿਊਸ਼ਨ ਸੈਂਟਰ ਤੋਂ ਗੁਰੂ ਸਾਹਿਬ ਤੁਹਾਨੂੰ ਗੁਰੂ ਸਾਹਿਬ ਬਚਾਉਣ ਆਏ ਉਹਨੂੰ ਸਿੱਖ ਨੂੰ। ਗੁਰੂ ਸਾਹਿਬ ਬਚਨ ਕੀਤਾ ਨਾ, ਸਿੱਖ ਨੇ ਬਚਨ ਕੀਤਾ ਮੈਂ ਤੇਰੇ ਜੋਗਾ, ਗੁਰੂ ਸਾਹਿਬ ਵੀ ਕਹਿੰਦੇ ਮੈਂ ਵੀ ਤੇਰੇ ਜੋਗਾ ਹੀ ਹਾਂ। ਫਿਰ ਬਚਨ ਪੂਰਾ ਕਰਨਾ ਸੀ ਗੁਰੂ ਸਾਹਿਬ ਨੇ। ਗੁਰੂ ਸਾਹਿਬ ਦੇ ਆਪਣੇ ਬਚਨ ਹਰ ਵੇਲੇ ਪੂਰਾ ਕਰਦੇ ਨੇ, ਅਸੀਂ ਖਿਸਕ ਜਾਂਦੇ ਹਾਂ। ਉਹ ਤੇ ਹਰ ਵੇਲੇ ਉੱਥੇ ਨੇ, ਕਹਿੰਦੇ ਤੁਸੀਂ ਨਾਮ ਜਪੋ ਤੁਹਾਨੂੰ ਸਭ ਖੁਸ਼ੀਆਂ ਸਾਰੇ ਸੰਸਾਰ ਦੀਆਂ। ਤੋ ਗੱਲ ਤੇ ਵਾਪਸ ਆਈਏ, ਉਸ ਗੁਰਸਿੱਖ ਭਾਈ ਰਣਧੀਰ ਸਿੰਘ ਨੂੰ ਲੈਂਦਾ ਗਿਆ ਉਹਨੂੰ ਸਾਹਮਣੇ, ਕਹਿੰਦੇ ਤੂੰ ਇੱਥੇ ਕਾਲ ਕੋਟਰੀ ਵਿੱਚ ਰਹਿੰਦਾ? ਕਹਿੰਦਾ ਹਾਂਜੀ। ਕਿੰਨਾ ਚਿਰ ਹੋ ਗਿਆ? 6 ਮਹੀਨੇ। 6 ਮਹੀਨੇ ਪਰ ਰਿਕਾਰਡ ਵਿੱਚ ਲਿਖਿਆ ਇੱਥੇ ਤੇ ਇੱਕ ਰਾਤ ਤੋਂ ਬਾਅਦ ਕੋਈ ਰਹਿ ਨਹੀਂ ਸਕਦਾ, ਹਰ ਰੋਜ਼ ਬਦਲਣਾ ਪੈਂਦਾ। ਕਹਿੰਦੇ ਇਸ ਤਰ੍ਹਾਂ ਤੁਸੀਂ ਪੜ੍ਹ ਲਓ, ਦੇਖ ਲਓ ਕੀ ਕਰ, 6 ਮਹੀਨੇ ਤਾਂ ਮੈਂ ਹੀ ਰਹਿ ਰਿਹਾ ਇੱਥੇ। 6 ਮੰਥ ਉਹ ਡਾਰਕ ਸੈੱਲ, ਉੱਥੇ ਇੱਕ ਰਾਤ ਨੀ ਬੰਦਾ ਕੱਟ ਸਕਦਾ ਤੇ 6 ਮਹੀਨੇ ਪੂਰੇ ਲਗਾਤਾਰ ਕੱਟੇ। ਕਹਿੰਦੇ ਉਹ ਹੈਰਾਨ ਹੋ ਗਿਆ, 6 ਮਹੀਨੇ ਤੁਸੀਂ ਇਕੱਲੇ ਹੋ ਰਹਿੰਦੇ? ਨਹੀਂ, ਕਹਿੰਦਾ ਮੈਂ ਇਕੱਲਾ ਕਦੀ ਨੀ ਰਿਹਾ ਇੱਥੇ। ਭਾਈ ਸਾਹਿਬ ਕਹਿੰਦੇ ਇਕੱਲਾ ਮੈਂ ਕਦੀ ਨੀ ਰਿਹਾ, ਇਕੱਲੇ ਨੀ ਰਹੇ, ਤੁਹਾਡੇ ਨਾਲ ਕੌਣ ਹੁੰਦਾ ਸੀ? ਉਹ ਜੋ ਇਕੱਲਾ, ਕਹਿੰਦੇ ਇਕੱਲੇ ਮੈਂ ਕਦੀ ਨੀ ਰਿਹਾ ਨਾ। ਉਹ ਜਿਹੜਾ ਜੇਲ ਵਾਰਡਨ ਸੀ ਉਹ ਕਹਿੰਦਾ ਨਹੀਂ ਨਹੀਂ ਝੂਠ ਬੋਲਦਾ ਹੈ, ਇਸ ਤਰ੍ਹਾਂ ਲਾਏ, ਹਿਜ਼ ਬੀਨ ਆਲਵੇਜ਼ ਅਲੋਨ ਹੇਅਰ, ਇਹਦੇ ਨਾਲ ਕੋਈ ਹੈ ਨੀ ਸੀ, ਇਹ ਤਾਂ ਸਦਾ ਇੱਥੇ ਇਕੱਲਾ ਰਹਿੰਦਾ ਸੀ, ਇਹ ਝੂਠ ਬੋਲਦਾ। ਉਹ ਦੇਖੋ ਕੈਰੈਕਟਰ ਦੀ ਗੱਲ ਹੁਣ ਆ ਰਹੀ ਹੈ, ਕੈਰੈਕਟਰ ਦੀ ਗੱਲ ਆਉਣ ਲੱਗੀ ਸਿੱਖ ਦੀ ਨਾ। ਉਹ ਜੇਲ ਜਿਹੜਾ ਬਿਸ਼ਪ ਸੀ ਉਹ ਕਹਿੰਦਾ ਇਹ ਵਾਰਡਨ ਹੈ, ਇਹਦੇ ਰਿਕਾਰਡ ਵਿੱਚ ਵੀ ਹੈ ਇਕੱਲਾ ਰਹਿ ਰਿਹਾ, ਪਰ ਸਿੱਖ ਝੂਠ ਨਹੀਂ ਬੋਲ ਸਕਦਾ, ਸਿੱਖ ਜਿਹੜਾ ਝੂਠ ਨਹੀਂ ਬੋਲਦਾ। ਇਹ ਉਹਨਾਂ ਦੇ ਗੋਰਿਆਂ ਦੇ ਮਨ ਵਿੱਚ ਉਦੋਂ ਮਨ ਵਿੱਚ ਸੀ, ਪਰ ਅੱਜ ਸਾਡਾ ਕੈਰੈਕਟਰ ਵੇਖੋ, ਸਿੱਖ ਵਰਗਾ ਝੂਠਾ ਹੀ ਕਹਿੰਦੇ ਕੋਈ ਨਹੀਂ, ਸਾਡਾ ਕੈਰੈਕਟਰ ਦੇਖੋ। ਕੱਲ ਭਾਈ ਪਾਲਾ ਸਿੰਘ ਜੀ ਨੇ ਵਿਚਾਰ ਕੀਤੀ ਸੰਤ ਸਿਪਾਹੀ ਬਾਰੇ, ਸੰਤ ਸਿਪਾਹੀ ਬਾਰੇ 1947 ਤੋਂ ਜੋ ਲੱਗ ਅੱਜ ਤੱਕ ਸਾਡੇ ਲੀਡਰ ਯੂਸਲੈਸ ਪੀਪਲ ਨੇ, ਉਹਨਾਂ ਯੂਸਲੈਸ ਪੀਪਲ ਹੋਣ ਕਰਕੇ ਸਾਡਾ ਆਹ ਹਾਲਤ ਹੋ ਰਹੀ ਹੈ, ਮਾਰਾਂ ਪੈ ਰਹੀਆਂ ਸਭ ਪਾਸਿਓਂ। ਸਾਡੀ ਕੋਈ ਆਈਡੈਂਟੀਟੀ ਹੈ? ਕੋਈ ਸਾਨੂੰ ਜਾਣਦਾ ਸਿੱਖਾਂ ਨੂੰ? ਕੋਈ ਸਾਡੇ ਪੁੱਛ ਗਿੱਛ ਨਹੀਂ, ਸਾਡੇ ਲੀਡਰ ਯੂਸਲੈਸ ਨੇ ਤਾਂ ਹੀ ਆ ਉਰੇ। ਪਰ ਉਹ ਸਿੱਖਾਂ ਦਾ ਕਰੈਕਟਰ ਸੀ, ਉਸ ਗੋਰੇ ਨੇ ਕਿਹਾ ਇਹ ਸਿੱਖ ਝੂਠ ਨਹੀਂ ਬੋਲ ਸਕਦਾ, ਇਹ ਸਿੱਖ ਜਿਹੜਾ ਝੂਠ ਨਹੀਂ ਬੋਲ ਸਕਦਾ, ਇਹ ਸਿੱਖ ਇਹ ਵੀ ਸੱਚ ਬੋਲ ਰਿਹਾ, ਪਰ ਤੁਹਾਡੇ ਰਿਕਾਰਡ ਵਿੱਚ ਹੀ ਹੋਇਆ। ਉਹਨੇ ਪੁੱਛਿਆ ਫਿਰ ਦੁਬਾਰਾ ਪਿਆਰ ਨਾਲ ਪੁੱਛਿਆ, ਰਣਧੀਰ ਸਿੰਘ ਤੁਸੀਂ ਦੱਸੋ ਤੁਹਾਡੇ ਨਾਲ ਕੌਣ ਸੀ? ਭਾਈ ਸਾਹਿਬ ਬੈਰਾਗ ਚ ਆ ਗਏ, ਕੜੇ ਖੜਕਣ ਲੱਗ ਪਏ, ਆਹ ਸ਼ਬਦ ਉਹ ਸ਼ਬਦ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਪੰਕਤੀ ਸਾਰਿਆਂ ਨੇ ਪਾਣੀ। 395 ਇਹ ਸ਼ਬਦ ਸਾਰਿਆਂ ਆਪਣਾ ਆਪਾਂ ਰਲ ਕੇ ਪੜ੍ਹਨਾ ਹੁਣ ਇੱਕ ਮਿੰਟ ਵਿੱਚ, ਜਿਹੜਾ ਸ਼ਬਦ ਭਾਈ ਸਾਹਿਬ ਨੇ ਪੜ੍ਹਿਆ ਨਾ ਸਾਰੇ ਹੁਣ ਸਕਰੀਨ ਤੇ ਆਉਣ ਲੱਗਾ, ਕਿਹੜਾ ਸ਼ਬਦ ਭਾਈ ਸਾਹਿਬ ਨੇ ਪੜ੍ਹਿਆ? ਜਦੋਂ ਪੜ੍ਹਿਆ ਸ਼ਬਦ ਤੇ ਭਾਈ ਸਾਹਿਬ ਬਿਸਮਾਦ ਵਿੱਚ ਚਲੇ ਗਏ, ਤੇ ਬਿਸਮਾਦ ਹੋਰ ਰੰਗਾਂ ਵਿੱਚ ਚਲੇ ਗਏ, ਤੇ ਆਪਾਂ ਵੀ ਸਾਰੇ ਦੇਖੋ ਸਾਰੇ ਇਹ ਸਾਡੇ ਵਾਸਤੇ ਫਾਇਦਾ ਆ। ਗੁਰੂ ਸਾਹਿਬ ਸਾਡੇ ਵੇਲੇ ਹਰ ਵੇਲੇ ਕਿਹੜਾ ਸ਼ਬਦ ਹੈ? ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਇਹ ਸ਼ਬਦ ਭਾਈ ਸਾਹਿਬ ਨੇ ਗਾ ਕੇ ਪੜ੍ਹਿਆ ਉਦੋਂ ਨਾ, ਤੇ ਇੱਕ ਸਾਰਾ ਜਿਹੜਾ ਐਟਮੋਸਫੇਅਰ ਜਿਹੜਾ ਸੀ ਉਹ ਇੰਨਾ ਵਧੀਆ ਬਣ ਗਿਆ, ਸਾਰੇ ਚੁੱਪ ਹੋ ਗਏ, ਤੇ ਭਾਈ ਸਾਹਿਬ ਮਸਤ ਆਪਣੇ ਗਾਏ ਗਏ। ਕਹਿੰਦਾ ਨਾਓ ਆਈ ਅੰਡਰਸਟੂਡ ਤੇਰੇ ਨਾਲ ਕੌਣ ਸੀ, ਮੈਨੂੰ ਹੁਣ ਸਮਝ ਆਈ ਕੌਣ ਸੀ ਤੇਰੇ ਨਾਲ। ਚਲੋ ਤੁਹਾਨੂੰ ਪੰਕਤੀਆਂ ਕੰਠੀ ਹੋਣਗੀਆਂ ਸਾਰੇ ਆਪਾਂ, ਹਾਂਜੀ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਗੁਰ ਮੇਰੇ ਸੰਗ
सदा है नाले गुर मेरे संग सदा है नाले। तो भाई साहब ने पंक्तियां पढ़िया कहता नाउ आई अंडरस्टैंड हु वाज विथ यू ऑल द टाइम थोड़ा गुरु थोड़े नाल सी यस ऑलवेज विथ यू। गुरु साहब भाई साहब ने कहा बिल्कुल मेरा गुरु मेरे हाजर नाजर सी हर वेले मैं तो कला कदी नहीं सी मेरा गुरु हर वेले संग सी। कहते फिर वो पादरी ने कहा कि मैं भी ट्राई करांगा मेरा जीसस किन्ना कि मेरी हेल्प करदा कि मैं भी इत्थे अंदर रवांगा। भाई साहब ने पहलो पता सी इन्हें रहा नहीं जाना कहता आ पहलो टली रख रही है बैल जी है खड़का दी जे कुछ होया कहना मैं एक रात कटनी कहते एक रात ना बाली ना कर तू हीरो ना बन वाला थोड़ा कर ली कहता चलो ठीक है कहना मैं तीन घंटे कर लांगा कहता इना होर ना थोड़ा होर घटा ला कहता कुछ घंटा ठीक है चंगा कर ला घंटा कर ला कहना घंटा मैं बैठांगा घंटा के अंदर बैठा ते 15 मिनट टलियां खड़कन ला पी ओ मर गया मर गया मर गया ते कहता नाले कहता वाकया मेरा जीसस ने मेरी साथ नहीं दिता पर तुहाडा गुरु वाकया ही तुहाडे अंग संग हर वेले साथ रहिंदा है। ए गुरसिख जेड़े ने गुरु साहब ने जुड़दे ने ना जेड़े उन्हां नूं गुरसिख गुरु साहब हर वेले उन्हां दे नाल रहिंदे गुरु नानक साहब तों लैके अज भी उन्हां गुरसिखां दे अंग संग रहिंदे ने जेड़े गुरु साहब दे नाल जुड़दे ने। एक छोटी वार्ता आपां होर सांझी करके समाप्ति करांगे। 40 मुक्ते देखो गुरु साहब गुरु गोबिंद सिंह महाराज जी स्टोरी तुहानू पता है जदों आनंदपुर साहब बहुत घेरा पै गया जो आनंदपुर साहब का किला सी ना जिहड़ा जिहड़ा आनंदपुर साहब किले नूं फोर्ट जिहड़ा सी इन्ना मजबूत गुरु साहब ने ते गुरु साहब जो भी किया ना स्ट्रैटजी वॉर दी स्ट्रैटजी सारे पासे संपूर्ण सी गुरु साहब इन्ने तगड़े सी वॉर दी स्ट्रैटजी कि उथे आनंदपुर साहब 1 मिलियन फौज सी दूजी जेड़े पहाड़ी राजां दी हिल किंग्स ते दूजे जेड़े ने मुगल 1 मिलियन फोर्स सी आर्म फोर्सेस ते नाल बहुत सारी ते ओ फोर्ट जेड़ा सी ओदे हर आले दुआले घेरा पाया सराउंड दा ते विच चंद कई सैकड़े गुरसिख सन थोड़े नंबर विच 1 मिलियन फौज ते 9 महीने हो गए ओनू सराउंड कीते नू फिर भी गुरसिख सरवाइव करी गए ते ओ आप ही औखे सी उन्हां कोल रह नहीं गया ओ कहिंदे कि तुसीं इस तरह करो खाली करो तुहानूं कुछ नहीं कहिंदे सिख कहिंदे ओ ते इस तरह वचन करदे ने ते गुरु साहब कहिंदे इन्हां ने इतबार ना करो इन्हां ते इह झूठे ने ओ कहिंदे नहीं ते हुण कसमां खाई जांदे ने स्वैर करदे आई स्वैर अपॉन दिखाओ दे हिंदू कहिंदे कि मैं काओ दे उपर स्वैर करदा आं कि बिल्कुल ठीक होना कि हिंदू काओ नूं सेक्रेट मनदे ने दूजे कहिंदे आई स्वैर अपॉन कुरान मुसलमान कहिंदे जो असी ते जो गुरु साहब ने कहा तुसीं ना मन्नो जिहड़े कई से जिहड़े ना लाइक करदे कि जो गुरु साहब जल पानी दिंदे ने रोटियां दिंदे ने गुरुद्वारे लंगर जदों खुले होंदे ना उदों सारे आपां चल जांदे आ पर जो कहिंदे अज इस तरह कोई भी कहिंदे ने एग्जाम्पल लै लो गुरुद्वारे आपां जाइए रोज आप कई मेरा बंदा फ्री फूड खान वाला रोज लंगर सारे से खुला है जिदन एक दिन कह देना अज जी डोनेशन चाहिए 50 पाउंड सारे अच्छा दौड़ने बहुत गुरुद्वारे पैसे मंगन लग पे आके सारे भज जाते हैं पैसे कढ़ने पैने जिहड़ी चीजां चाहुंदे आ उस तरह ही उस वेले कई गुरसिख जिहड़े से बहुत टायर्ड हो गए सी 9 महीने देखो फैमिली नहीं सी सारी पिछे भुखे रहना उन्हें टायर्ड हो गए गुरु साहब कहने असी चलने जो मर्जी हो जाए गुरु साहब ने कहा फिर इस तरह करो ए लिख के जाओ मेनू डॉक्यूमेंट करो कि तू साडा गुरु नहीं असी तेरे सिख नहीं। देखो कईयां ने फिर इस तरह भी लिख दिता बहुत सारे ने जिन्हां लिख दिता कि तू साडा गुरु नहीं ते असी तेरे सिख नहीं चले गए वापस रस्ते विच उन्हां नूं लानता पईआं गुस्से होए जिहड़े ने गुरसिख जिहड़े मिले तुहानूं शर्म नहीं आउंदी गुरु साहब तो बेमुख होके आए हैं बेमुख होके आए सारे लानता पाउन लग पे शर्म ही नहीं आई फिर जाके लड़न लग पे चमकौर दी जिथे मुक्तसर जिथे है
ਉੱਥੇ ਜਿਹੜੀ ਜਗ੍ਹਾ ਸੀ ਸਤਰਾਣੇ ਦੀ ਢਾਬ, ਉੱਥੇ ਜਾ ਕੇ ਲੜਾਈ ਜੰਗ ਹੋਈ ਵਾਰ, ਤੇ ਉੱਥੇ ਜਿਹੜੇ ਭਾਈ ਮਹਾਂ ਸਿੰਘ ਸੀ ਨਾ ਜਥੇਦਾਰ ਜਿਹੜੇ ਗਏ ਸੀ ਛੱਡ ਕੇ, ਉਹ ਸੀ ਦੇ ਨਾਲ 40 ਸਿੰਘ ਸੀ, ਲੜਦੇ ਲੜਦੇ 39 ਸਿੰਘ 439 ਸ਼ਹੀਦ ਹੋ ਗਏ, ਇੱਕ ਭਾਈ ਮਹਾਂ ਸਿੰਘ ਰਹਿ ਗਏ ਤੇ ਜ਼ਮੀਨ ਤੇ ਪਏ ਨੇ। ਤੇ ਗੁਰੂ ਸਾਹਿਬ ਵੀ ਜੰਗ ਜਿਹੜੇ ਦੇਖਿਆ, ਜੰਗ ਸੁਣ ਕੇ ਤੇ ਉੱਥੇ ਪਹੁੰਚ ਗਏ ਗੁਰੂ ਸਾਹਿਬ ਵੀ, ਤੇ ਸ਼ਹੀਦਾਂ ਸਿੰਘਾਂ ਨੂੰ ਸਾਰੇ ਇੱਕ ਇੱਕ ਨੂੰ ਪਿਆਰ ਕਰਦੇ ਹੋਏ ਭਾਈ ਮਹਾਂ ਸਿੰਘ ਕੋਲ ਪਹੁੰਚ ਗਏ। ਬਾਕੀ ਸਾਰੇ ਸ਼ਹੀਦ ਹੋ ਗਏ ਸੀ, ਇਕੱਲੇ ਮਹਾਂ ਸਿੰਘ ਜੀ ਅਜੇ ਜਿੰਦੇ ਸਨ। ਉਹਨਾਂ ਕੋਲ ਪਹੁੰਚ ਕੇ ਤੇ ਭਾਈ ਮਹਾਂ ਸਿੰਘ ਦਾ ਸੀਸ ਆਪਣੇ ਪੱਟ ਦੇ ਉੱਤੇ ਰੱਖ ਲਿਆ ਕਿ ਮਹਾਂ ਸਿੰਘ ਅੱਖਾਂ ਖੋਲ, ਕਿਹਾ ਮਹਾਂ ਸਿੰਘ ਅੱਖਾਂ ਖੋਲ, ਉਪਨੇ ਆਇਸ। ਉਹਨੇ ਕਹਿੰਦੇ ਫਤਿਹ ਬੁਲਾਈ ਪਹਿਲਾਂ, ਕਹਿੰਦੇ ਇੱਥੇ ਗੁਰਸਿੱਖ ਕੋਈ ਹੋਣਾ, ਆਵਾਜ਼ ਨਹੀਂ ਪਛਾਣੀ ਕਿਉਂਕਿ ਬਹੁਤ ਵੁੰਡਡਲੀ, ਬਹੁਤ ਵੁੰਡਡ ਸੀ ਨਾ, ਸੀਰੀਅਸਲੀ ਵੁੰਡਡ ਸੀ। ਕਹਿੰਦਾ ਤੁਸੀਂ ਗੁਰਸਿੱਖ ਹੋ ਕੋਈ? ਕਹਿੰਦੇ ਮੇਰੀ ਇੱਕ ਬੇਨਤੀ ਹੈ। ਅੱਛਾ, ਕਹਿੰਦੇ ਗੁਰੂ ਸਾਹਿਬ ਨੇ ਸੋਚਿਆ ਬੇਨਤੀ ਕਹਿ ਨਾ, ਸਾਡੀ ਸਰ ਮਹਾਂ ਸਿੰਘ ਨੇ ਮੇਰੀ ਆਵਾਜ਼ ਨਹੀਂ ਪਛਾਣੀ। ਮਹਾਂ ਸਿੰਘ ਅੱਖਾਂ ਖੋਲ, ਕਹਿੰਦੇ ਵਿਰਾਗ ਵਿੱਚ ਆ ਗਏ। ਕਹਿੰਦੇ ਮੇਰੀ ਇੱਕ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਕਰ ਦਿਓ ਮੇਰੇ ਵੱਲੋਂ ਕਿ ਜਿਹੜਾ ਬਦਾਵਾ ਸੀ ਨਾ ਉਹ ਪਾੜ ਦੇਣ, ਜਿਹੜਾ ਅਸੀਂ ਲਿਖਿਆ ਸੀ ਨਾ, ਡਾਕੂਮੈਂਟ ਕੀਤਾ ਸੀ, ਅਸੀਂ ਬਹੁਤ ਔਖੇ ਹੋ ਰਹੇ ਹਾਂ, ਸਾਨੂੰ ਕਿਤੇ ਢੋਈ ਨਹੀਂ ਮਿਲਦੀ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਸਾਨੂੰ ਕੋਈ ਢੋਈ ਕਿਤੇ ਨੀ, ਸਾਨੂੰ ਕੋਈ ਪੁੱਛਦਾ ਨੀ ਹੁਣ ਅੱਗੇ ਵੀ ਕਿ ਤੇ ਬੇਮੁਖ ਨੇ ਗੁਰੂ ਸਾਹਿਬ ਨੂੰ ਛੱਡ ਕੇ ਆਏ ਨੇ, ਕਿਰਪਾ ਕਰੋ ਗੁਰੂ ਸਾਹਿਬ ਨੂੰ ਸੁਨੇਹਾ ਪਹੁੰਚਾ ਦਿਓ ਕਿ ਉਹ ਬਦਾਵਾ ਜਿਹੜਾ ਪਾੜ ਦੇਣ, ਤੈਰ ਕਰ ਦੇਣ। ਗੁਰੂ ਸਾਹਿਬ ਨੇ ਫੇਰ ਸੋਚਿਆ ਕਿ ਭਾਈ ਮਹਾਂ ਸਿੰਘ ਨੂੰ ਅਜੇ ਵੀ ਸੁਰਤ ਨੀ, ਪਤਾ ਨੀ ਲੱਗਿਆ ਕਿ ਕੌਣ ਹੈ ਮੈਂ। ਗੁਰੂ ਸਾਹਿਬ ਨੇ ਥੋੜਾ ਜਲ ਲਿਆ, ਜਦੋਂ ਮੂੰਹ ਪੂੰਜਿਆ ਮਹਾਂ ਸਿੰਘ ਅੱਖਾਂ ਖੋਲ ਕੇ ਚੰਗੀ ਤਰ੍ਹਾਂ ਵੇਖ ਲਿਆ, ਜਦੋਂ ਦਰਸ਼ਨ ਕੀਤੇ ਸੱਚੇ ਪਾਤਸ਼ਾਹ ਦੇ ਸਾਹਮਣੇ, ਅੱਖਾਂ ਵਿੱਚੋਂ ਟੀਅਰਸ ਆਉਣ ਲੱਗ ਪਏ ਕਿ ਜਿਹਨੂੰ ਸੱਚੇ ਪਾਤਸ਼ਾਹ ਨੂੰ ਮੈਂ ਯਾਦ ਕਰਦਾ ਸੀ ਉਹ ਮੇਰੇ ਸਾਹਮਣੇ, ਮੈਨੂੰ ਉਹਨਾਂ ਨੇ ਮੇਰਾ ਸਿਰ ਜਿਹੜਾ ਆਪਣੇ ਪੱਟਾਂ ਤੇ ਰੱਖਿਆ ਤੇ ਉਹ ਮੇਰੇ ਨਾਲ ਗੱਲ ਕਰਦੇ ਨੇ। ਬਹੁਤ ਵਿਰਾਗ ਚ ਆ ਗਏ ਕਿ ਸੱਚੇ ਪਾਤਸ਼ਾਹ, ਕਹਿੰਦੇ ਮਹਾਂ ਸਿੰਘ ਨੂੰ ਪਤਾ ਤੂੰ ਕੀ ਕਹਿਣਾ, ਮੈਂ ਵੀ ਉਹ ਬਦਾਵਾ ਜਿਹੜਾ ਮੇਰੀ ਜੇਬ ਵਿੱਚ ਹੀ ਆ, ਮੈਂ ਵੀ ਉਹ ਬਦਾਵਾ ਆਪਣੇ ਕੋਲ ਲਿਆਂਦਾ, ਸੱਚੇ ਪਾਤਸ਼ਾਹ ਮੇਰੇ ਤੇ ਰਹਿਮ ਕਰੋ, ਉਹ ਬਦਾਵਾ ਪਾੜ ਦੋ। ਦੇਖੋ ਕਿੰਨੇ ਗੱਲ ਮਹੀਨੇ ਦੀ ਗੱਲ ਸੀ, ਗੁਰੂ ਸਾਹਿਬ ਨੇ ਚਮਕੌਰ ਦੀ ਗੜੀ ਜਿਹੜੀ ਸੀ, ਜਿਹੜੀ ਪਹਿਲਾਂ ਅਨੰਦਪੁਰ ਛੱਡਿਆ ਸੀ, ਉਦੋਂ ਦੇ ਵਿਛੜੇ ਸੀ, ਅਨੰਦਪੁਰ ਛੱਡਿਆ ਤਕਰੀਬਨ ਇਹ ਹੈ ਨਵੰਬਰ ਦਸੰਬਰ ਦੀ ਗੱਲ ਹੈ 1704, ਚਾਰ ਪੰਜ ਮਹੀਨੇ ਦੀ ਗੱਲ ਹੈ, ਕਿਉਂਕਿ ਜਿਹੜਾ ਮੁਕਤਸਰ ਦਾ ਸਾਕਾ ਜਿਹੜਾ ਹੁੰਦਾ ਇਹ ਮਈ ਦੇ ਵਿੱਚ ਲਾਗੇ ਛਾਗੇ ਹੁੰਦਾ ਜਾ ਕੇ, ਤਕਰੀਬਨ 4-5-6 ਮਹੀਨਿਆਂ ਦੇ ਬਾਅਦ। ਪਰ ਗੁਰੂ ਸਾਹਿਬ ਨੂੰ ਪਤਾ ਸੀ ਗੁਰਸਿੱਖਾਂ ਦੇ ਬਾਰੇ, ਉਹਨਾਂ ਨੇ ਉਹ ਬਦਾਵਾ ਨਹੀਂ ਸੁੱਟਿਆ ਕਿ ਭਾਈ ਮਹਾਂ ਸਿੰਘ ਜੀ ਉਹ ਬਦਾਵਾ ਮੇਰੇ ਕੋਲ ਹੈ ਤੇ ਸਾਹਮਣੇ ਉਹਦੇ ਬਦਾਵਾ ਪਾੜਿਆ। ਇਹ ਹੈ ਗੁਰੂ ਦੇ ਤੇ ਸਿੱਖ ਦੀ ਰਿਲੇਸ਼ਨਸ਼ਿਪ। ਗੁਰੂ ਸਾਹਿਬ ਕੀ ਨਹੀਂ ਕਰਦੇ ਸਾਡੇ ਵਾਸਤੇ, ਸਭ ਕੁਛ ਕਰਦੇ ਨੇ। ਸਿੱਖ ਜਿਹੜਾ ਭਾਈ ਬਚਿੱਤਰ ਸਿੰਘ ਦੇ ਦੇਖ ਲਓ, ਥਾਪੜਾ ਦਿੱਤਾ, ਜਿਹੜਾ ਮੇਰੇ ਵਰਗਾ ਮੋਟਾ ਸੀ, ਜਿਹੜਾ ਦੁਨੀ ਚੰਦ ਕੰਧ ਟੱਪ ਕੇ ਲੱਤ ਟੁੱਟ ਗਈ, ਕਿਹਾ ਮੇਰਾ ਹਾਥੀ ਹੈਗਾ, ਉਹ ਹਾਥੀ ਦਾ ਹਾਥੀ ਭੱਜ ਗਿਆ। ਤੇ ਗੁਰਸਿੱਖ ਗੁਰੂ ਸਾਹਿਬ ਕੀ ਨਹੀਂ ਕਰ ਸਕਦੇ, ਸਭ ਕੁਛ ਕਰ ਸਕਦੇ ਗੁਰੂ ਸਾਹਿਬ। ਉਹ ਛੋਟੇ ਜਿਹੇ ਭਾਈ ਬਚਿੱਤਰ ਸਿੰਘ, ਛੋਟਾ ਜਿਹਾ ਕੱਦ 5 ਫੁੱਟ ਦਾ, ਉਹਨੂੰ ਭੇਜਤਾ ਅੱਗੇ ਲੜਨ ਵਾਸਤੇ, ਲੜ ਕੇ ਫਤਿਹ ਕਰ, ਮਾਰੀ ਨਾਗਨੀ ਤੂੰ ਪਾੜ ਦਿੱਤਾ ਉਹਦੇ ਸਿਰ ਤੇ, ਭੱਜ ਗਿਆ ਮਸਤ ਹਾਥੀ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਸੀ, ਹੋਰ ਕੀ ਸੀ, ਸ਼ਕਤੀ ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਨੀ ਹੈ। ਤੋ ਸਭ ਵਡਿਆਈਆਂ ਹਰ ਨਾਮ ਵਿੱਚ ਮਿਲਦੀਆਂ ਕਿੱਥੋਂ, ਗੁਰੂ ਸਾਹਿਬ ਜਦੋਂ ਜਿਉਂ ਗੁਰੂ ਸਾਹਿਬ ਦੀ ਸੰਗਤ, ਗੁਰਸਿੱਖਾਂ ਦੀ ਸੰਗਤ ਕਰਕੇ ਗੁਰੂ ਸਾਹਿਬ ਦੇ ਨਾਲ ਸਮਾਪਤੀ ਕਰਾਂਗੇ। ਮੈਨੂੰ ਵਾਰਤਾਲਾਪ ਭਾਈ ਸਰਜੀਤ ਸਿੰਘ ਨਾਲ ਵਿਚਾਰ ਕਰਦੇ ਸੀ, ਜਿੱਥੇ ਆਪਾਂ ਗੁਰੂ ਸਾਹਿਬ ਦਾ ਪਿਆਰ ਨਾ, ਗੁਰੂ ਸਾਹਿਬ ਦਾ ਪਿਆਰ ਕਿੱਥੋਂ ਮਿਲਦਾ,
ਗੁਰਸਿੱਖਾਂ ਦੀ ਸੰਗਤ ਕਰਕੇ, ਪਿਆਰੇ ਪਿਆਰੇ ਗੁਰਸਿੱਖਾਂ ਦੀ ਸੰਗਤ ਕਰਦੇ, ਨਾਮ ਦੇ ਰੱਸੀਆਂ ਦੀ ਉਹਨਾਂ ਤੋਂ ਮਿਲਦੀਆਂ। ਗੁਰੂ ਸਾਹਿਬ ਕਹਿੰਦੇ, ਗੁਰੂ ਸਾਹਿਬ ਦਾ ਹੁਕਮ ਆ, ਮਿਲ ਸਖੀਆਂ ਪੁੱਛੇ ਕਹੋ ਕੰਤ ਨਿਸ਼ਾਨੀ। ਕੰਤ ਜਿਹੜਾ ਵਾਹਿਗੁਰੂ ਪਰਮੇਸ਼ਰ, ਮਿਲ ਸਖੀਆਂ, ਸਖੀਆਂ ਜਿਹੜੀ ਨਾ ਸੁਹਾਗਣਾ ਜਿਹੜੀਆਂ ਨਾ, ਉਹਨੂੰ ਇੰਗਲਿਸ਼ ਵਿੱਚ ਕੀ ਕਹਿੰਦੇ ਨੇ, ਵਾਈਫ ਜਿਹੜੇ ਨਾ ਚੰਗੀ, ਹਾਂਜੀ ਬਰਾਈਟਸ, ਹਾਂ ਬਰਾਈਟਸ ਨੂੰ ਪੁੱਛੀਏ ਕਹੋ ਕੰਤ ਨਿਸ਼ਾਨੀ, ਤੁਸੀਂ ਸਾਨੂੰ ਦੱਸਿਓ ਤੁਹਾਡੇ ਕੰਤ ਦੀ ਕੀ ਨਿਸ਼ਾਨੀ ਹੈ। ਮੈਂ ਸਖੀਆਂ ਪੁੱਛੇ ਕਹੋ ਕੰਤ ਨਿਸ਼ਾਨੀ, ਕਹਿੰਦੇ ਜੋ ਇਹਦੇ ਪੁੱਛਿਆ ਨਾ ਤੁਹਾਡੇ ਕੰਤ ਹਸਬੰਦ ਦੀ ਨਿਸ਼ਾਨੀ ਦੱਸੋ, ਉਹ ਕਹਿੰਦੇ ਰਸ ਪ੍ਰੇਮ ਭਰੀ ਕਿਸ ਬੋਲ ਨਾ ਜਾਣੀ। ਉਹ ਤੇ ਇੰਨੇ ਰਸ ਵਿੱਚ ਭਰੇ ਨੇ ਆਪਣੇ ਆਪਣੇ ਪਤੀ ਦੇ ਨਾਲ, ਜਿਹੜਾ ਉਹਨਾਂ ਦੇ ਗਰੂਮ ਆ, ਉਹਦੇ ਪਿਆਰ ਵਿੱਚ ਉਹ ਕੁਝ ਬੋਲ ਨਹੀਂ ਸਕਦੇ। ਉਹ ਪਿਆਰ, ਪਤੀ ਦਾ ਪਿਆਰ ਕਿਸ ਤਰ੍ਹਾਂ ਦਾ, ਗੁਰਸਿੱਖ ਜਿਹੜੇ ਨੇ ਉਹਨੇ ਸੰਗਤ ਕਰੀ ਗੁਰਸਿੱਖਾਂ ਦੀ, ਗੁਰਸਿੱਖਾਂ ਦੀ ਸੰਗਤ ਦੇ ਨਾਲ ਹੀ ਇਹ ਸਭ ਹੋਣੀਆਂ ਗੱਲਾਂ। ਤੇ ਵਿਚਾਰ ਕਰਦੇ ਕਰਦੇ ਗੁਰਸਿੱਖਾਂ ਦੀਆਂ ਗੱਲਾਂ ਤੁਰ ਪਈਆਂ, ਪੁਰਾਤਨ ਗੁਰਸਿੱਖਾਂ ਦੇ, ਇਹਨਾਂ ਨੇ ਕਾਫੀ ਸਿੰਘਾਂ ਦੀ ਸੰਗਤ ਕੀਤੀ, ਭਾਈ ਸਰਜੀਤ ਸਿੰਘ, ਅਸੀਂ ਸਿੰਘ ਕਈ ਬੈਠੇ ਸੀ। ਇਹਨਾਂ ਨੇ ਇੱਕ ਸਿੰਘ ਨੇ ਦੋ ਤਿੰਨ ਸਿੰਘਾਂ ਦੀ ਗੱਲ ਇਕੱਠੀਆਂ ਗੱਲਾਂ ਦੱਸੀਆਂ। ਬਾਪੂ ਸੁਰੈਣ ਸਿੰਘ ਹੋਏ ਸਨ, ਬੜੇ ਪੁਰਾਣੇ ਪੁਰਾਤਨ ਸਿੰਘ ਸੀ, ਬੜੀ ਚੜ੍ਹਦੀ ਕਲਾ, ਇੱਕ ਲੱਤ ਹੁੰਦੀ ਸੀ ਉਹਨਾਂ ਦੇ, ਸਮਾਗਮਾਂ ਤੇ ਇੱਕ ਕੁੰਡੀ ਨਾਲ ਤੁਰਦੇ ਹੁੰਦੇ ਸੀ ਬਾਪੂ ਸੁਰੈਣ ਸਿੰਘ। ਗੁਰਦਾਸਪੁਰ ਵੱਲ ਰਹਿੰਦੇ ਹੁੰਦੇ ਸੀ, ਤੇ ਇੱਕ ਦਿਨ ਬੈਠੇ ਬੈਠੇ ਤੁਰ ਪਏ ਘਰੋਂ, ਤੁਰ ਕੇ ਤੇ ਟ੍ਰੇਨ ਲੈ ਲਈ ਤੇ ਦਸੂਹਾ ਜਿੱਥੇ ਨਾ ਉੱਥੇ ਹੁੰਦੇ ਸੀ ਇੱਕ ਹੋਰ ਬਹੁਤ ਚੜ੍ਹਦੀ ਕਲਾ ਵਾਲੇ ਗੁਰਸਿੱਖ, ਭਾਈ ਪ੍ਰੀਤਮ ਸਿੰਘ ਦਸੂਹੇ ਵਾਲੇ, ਟ੍ਰੇਨ ਲੈ ਕੇ ਉੱਥੇ ਚੱਲ ਗਏ ਤੇ ਦੇਖਿਆ ਤੇ ਅੱਗੇ ਦਰਵਾਜ਼ਾ ਬੰਦ, ਉਹ ਇਹਨੇ ਨੀ ਸੱਦਿਆ ਸਾਨੂੰ, ਬੈਠੇ ਬੈਠੇ ਦੇਖੋ ਦਰਵਾਜ਼ਾ ਬੰਦ। ਉਹ ਛੱਡ ਕੇ ਕੁਰਾਲੇ ਵੱਲ ਤੁਰ ਪਏ, ਕੁਰਾਲਾ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਆ ਹੁਸ਼ਿਆਰ, ਉੱਥੇ ਕੌਣ ਰਹਿੰਦੇ ਸੀ, ਭਾਈ ਅਵਤਾਰ ਸਿੰਘ ਕੁਰਾਲੇ ਵੱਲ, ਜਿਹਨੇ 1978 ਨਾ ਉਹਨਾਂ ਚ ਇੱਕ ਸਿੰਘ ਸ਼ਹੀਦ ਹੋਏ ਨੇ, ਭਾਈ ਕੁਰਾਲ ਅਵਤਾਰ ਸਿੰਘ ਕੁਰਾਲੇ ਵਾਲੇ, ਬਹੁਤ ਬਜ਼ੁਰਗ ਸੀ, ਵੈਰੀ ਓਲਡ ਸੀ, ਉਹ ਖੁੰਡੀ ਫੜ ਕੇ ਤੁਰਦੇ ਹੁੰਦੇ ਸੀ, ਬੜੇ ਜਪੀ ਤਪੀ ਸਿੰਘ ਸੀ। ਉਹਨੇ ਜੋ ਭਾਈ ਬਾਪੂ ਸੁਰੈਣ ਸਿੰਘ ਉੱਥੇ ਗਏ ਨਾ ਉਹਨਾਂ ਦੇ ਘਰ ਦੇ ਸਾਹਮਣੇ ਦਰਵਾਜ਼ੇ ਤੇ, ਉਹ ਛੱਲੀਆਂ ਜਿਹੜੀਆਂ ਸੀ ਨਾ ਉਹ ਕਰਦੇ ਸੀ, ਛੱਲੀਆਂ ਦਾ ਕੰਮ ਕਰਦੇ ਸੀ, ਜਿਹੜੇ ਕੌਰਨ ਜਿਹੜੀਆਂ ਨਾ ਉਹਨਾਂ ਦੇ ਕੰਮ ਕਰਦੇ ਸੀ। ਅੱਛਾ ਬਹੁਤ ਚੰਗਾ ਕੀਤਾ ਤੁਸੀਂ ਆ ਕੇ, ਤੁਹਾਨੂੰ ਯਾਦ ਹੀ ਕਰ ਰਹੇ ਸੀ। ਦੇਖੋ ਗੁਰਸਿੱਖ ਗੁਰਦਾਸਪੁਰ ਤੁਰ ਕੇ ਪਹਿਲੋ ਦਸੂਹੇ ਗਏ, ਤੇ ਉਸ ਤੋਂ ਬਾਅਦ ਬਾਪੂ ਭਾਈ ਬਾਪੂ ਸੁਰੈਣ ਸਿੰਘ ਹੁਣੀ ਉੱਥੇ ਚਲ ਗਏ ਉਹਨਾਂ ਕੋਲ, ਭਾਈ ਅਵਤਾਰ ਸਿੰਘ ਕੋਲ ਕੁਰਾਲੇ, ਤੇ ਕਹਿੰਦੇ ਪਤਾ ਕੀ ਜਵਾਬ ਦਿੱਤਾ, ਜੇ ਚਿੱਠੀ ਪਾਉਣੀ ਹੁੰਦੀ ਤੇ ਐਡਰੈਸ ਤੇ ਲਿਖ ਦਿਆ ਕਰੋ ਕਿੱਥੇ ਸੱਦਦੇ ਆ ਤੁਸੀਂ, ਤੁਸੀਂ ਬੁਲਾਇਆ ਤੇ ਦੱਸ ਦਿੱਤੇ ਕੌਣ ਆ, ਕਿ ਮੈਂ ਦਸੂਹੇ ਭੱਜਾ ਫਿਰਦਾ, ਤੁਹਾਨੂੰ ਸੁਨੇਹਾ ਲੈ ਵਾਇਰਲੈਸ, ਅੱਜ ਟੈਲੀਫੋਨ ਚੱਲਦੇ ਵਾਇਰਲੈਸ ਦੇਖੋ ਸਿੰਘਾਂ ਦੀ। ਉੱਥੇ ਪਹੁੰਚ ਗਈ ਗੱਲ, ਉੱਥੋਂ ਤਾਂ ਚੱਲ ਕੇ ਉੱਥੇ ਸਾਹਮਣੇ ਆ ਗਏ ਤੇ ਰਾਤ ਰਹੇ, ਤੇ ਕਹਿੰਦੇ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ ਸਾਡੇ ਘਰ ਕੱਲ ਪਰਸੋਂ ਨੂੰ ਸਮਾਗਮ ਆ, ਉੱਥੇ ਸਾਡੀ ਜਗ੍ਹਾ ਤੇ ਤੁਸੀਂ ਜ਼ਰੂਰ ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਸਾਡੇ ਘਰੇ ਜ਼ਰੂਰ ਆਇਓ। ਕਹਿੰਦੇ ਭਾਈ ਅਵਤਾਰ ਸਿੰਘ ਜਵਾਬ ਦਿੱਤਾ ਉਹਨਾਂ ਨੂੰ, ਸਾਡੇ ਨਾ ਜਿਹੜਾ ਮੱਝ ਆ ਨਾ, ਮੱਝ ਦਾ ਜਿਹੜਾ ਬੱਚਾ ਜਿਹੜਾ ਕੱਟਾ ਨਾ, ਕੱਟਾ ਜਿਹਾ ਬੇਬੀ ਉਹਦਾ ਕਾਫ ਜਿਹੜਾ, ਉਹ ਬਿਮਾਰ ਆ, ਥੋੜਾ ਢਿੱਲਾ ਆ, ਜੇ ਉਹ ਠੀਕ ਹੋ ਗਿਆ ਤੇ ਦੇਖਾਂਗੇ। ਉਹ ਕਹਿ ਕੇ ਤੇ ਠੀਕ ਹੈ ਤੇ ਦੇਖਾਂਗੇ, ਫਿਰ ਕਹਿ ਕੇ ਉਹ ਥੋੜੇ ਚਿਰ ਬਾਅਦ ਆਰਾਮ ਕਰਨ ਲੱਗ ਪਏ। ਤੇ ਬਾਪੂ ਭਾਈ ਅਵਤਾਰ ਸਿੰਘ ਆਰਾਮ ਕਰਦੇ ਕਰ ਰਾਤ ਨੂੰ ਦੇਖਿਆ ਨਾ ਕਿ ਭਾਈ ਸੁਰੈਣ ਸਿੰਘ, ਬਾਪੂ ਸੁਰੈਣ ਸਿੰਘ ਨਾਲ ਪਏ ਸੀ ਤੇ ਕਿੱਥੇ ਚਲੇ ਗਏ, ਲੱਭਦੇ ਲੱਭਦੇ ਨੇ ਜਿੱਥੇ ਕੱਟੇ ਕੋਲ ਚਲੇ ਗਏ, ਕੱਟੇ ਦੀਆਂ ਲੱਤਾਂ ਫੜ ਕੇ, ਕੱਟਿਆ ਤੂੰ ਠੀਕ ਹੋ ਜਾ, ਕੱਟਿਆ ਤੂੰ ਠੀਕ ਹੋ ਜਾ, ਤੂੰ ਠੀਕ ਹੋ ਜਾਏਗਾ ਭਾਈ ਸਾਹਿਬ ਸਾਡੇ ਪਿੰਡ ਆ ਜਾਣਗੇ ਸਮਾਗਮ ਤੇ, ਕੱਟਿਆ ਤੂੰ ਠੀਕ ਹੋ ਜਾ। ਹੁਣ ਕੱਟੇ ਦੇ ਨਾ ਲੱਤਾਂ ਫੜ ਕੇ, ਉਹ ਕਾਫ ਦੀਆਂ ਲੱਤਾਂ ਫੜ ਕੇ, ਕੱਟਿਆ ਤੂੰ ਠੀਕ ਹੋ ਜਾ, ਤੂੰ ਠੀਕ ਹੋ, ਕਹਿੰਦਾ ਬਾਪੂ ਜੀ ਭਾਈ ਸਾਹਿਬ ਸਾਡੇ ਪਿੰਡ ਚ ਆ ਜਾਣਗੇ, ਕੱਟਿਆ ਤੂੰ ਠੀਕ ਹੋ ਜਾ, ਇਸ ਤਰ੍ਹਾਂ ਕਰਦੇ ਕਰਦੇ। ਤੇ ਭਾਈ ਸਾਹਿਬ ਕਹਿੰਦੇ ਕੋਈ ਨੀ ਭਾਈ ਸਾਹਿਬ ਸੌਂ ਜਾਓ, ਸਵੇਰੇ ਦੇਖਾਂਗੇ, ਸਵੇਰੇ ਦੇਖਾਂਗੇ, ਤੁਸੀਂ ਸੌਂ ਜਾਓ ਜਾ ਕੇ, ਫਿਰ ਜਾ ਕੇ ਸੌਂਗੇ। ਥੋੜੀ ਦੇਰ ਬਾਅਦ ਫਿਰ ਦੇਖਿਆ ਭਾਈ ਸਾਹਿਬ ਸੌਂਗੇ ਨਾ, ਫਿਰ ਜਾ ਕੇ ਕੱਟਿਆ ਤੂੰ ਠੀਕ ਹੋ ਜਾ, ਕੱਟਿਆ ਤੂੰ ਠੀਕ ਹੈ, ਤੂੰ ਠੀਕ ਹੈ ਨਾ ਭਾਈ ਸਾਹਿਬ ਸਾਡੇ ਪਿੰਡ ਸਮਾਗਮ ਆ ਜਾਏਗੇ, ਕੱਟਿਆ ਤੂੰ ਠੀਕ ਹੋ ਜਾ, ਜੋ ਕੱਟਿਆ ਠੀਕ ਹੋ ਜਾ, ਕਹਿੰਦੇ ਨਾ ਸਵੇਰੇ ਕੱਟਾ ਬਿਲਕੁਲ ਠੀਕ ਹੋ ਗਿਆ। ਦੇਖੋ ਗੁਰਸਿੱਖਾਂ ਦਾ ਕਿੰਨਾ ਪਿਆਰ, ਭਾਈ ਸਾਹਿਬ ਸਮਾਗਮ ਤੇ ਗਏ, ਕਿੰਨਾ ਪਿਆਰ ਇੱਕ ਦੂਜੇ ਨਾਲ, ਕਿ ਉਹਨੂੰ ਇੰਨੀ ਸ਼ਰਮ ਨੇ ਕੱਟੇ ਨੂੰ ਜਾ ਕੇ ਬੇਨਤੀਆਂ ਕੀਤੀਆਂ ਤੂੰ ਠੀਕ ਹੋ ਜਾ, ਤਾਂ ਕਿ ਸਾਨੂੰ ਗੁਰਸਿੱਖਾਂ ਦੀ ਚਰਨ ਧੂੜ ਮਿਲ ਸਕੇ। ਤੇ ਦੇਖੋ ਇਹ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਪਾਈਆਂ,
ਜੇ ਅਸੀਂ ਗੁਰੂ ਸਾਹਿਬ ਤੋਂ ਕੋਈ ਚੀਜ਼ ਚਾਹੁੰਦੇ ਨਾ ਸਾਨੂੰ ਮਿਲੇ, ਉਦੋਂ ਪਹਿਲਾਂ ਸਾਨੂੰ ਗੁਰਸਿੱਖਾਂ ਨਾਲ ਪਿਆਰ ਕਰਨਾ ਪਏਗਾ। ਕਿਉਂਕਿ ਗੁਰਸਿੱਖ ਜਿਹੜੇ ਭੈਣ ਭਾਈ ਨੇ, ਜਦੋਂ ਅਸੀਂ ਅੰਮ੍ਰਿਤ ਛਕਦੇ ਨਾ, ਗੁਰੂ ਸਾਹਿਬ ਦਾ ਹੁਕਮ ਹੁੰਦਾ ਅੱਜ ਤੋਂ ਤੁਹਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ, ਆ ਗੁਰਸਿੱਖਾਂ ਨਾਲ ਤੁਹਾਡੇ ਭੈਣ ਭਾਈ ਨੇ, ਤਾਂ ਹੀ ਸਾਰੇ ਸਾਡੇ ਨਾਲ ਸਿੰਘਾਂ ਦਾ ਮੇਲ ਜਿਹੜੇ ਸਿੰਘ ਨਾਲ ਆਇਆ, ਫੀਮੇਲ ਕੌਰ ਸੀਗੇ, ਕਿਉਂਕਿ ਸਾਡੇ ਭੈਣ ਭਰਾ ਸੀ, ਇਹਨਾਂ ਨਾਲ ਵਰਤਣਾ। ਜੇ ਗੁਰਸਿੱਖਾਂ ਨੂੰ ਭੈਣ ਭਰਾ ਅਸਲੀ ਸਮਝਾਂਗੇ ਤੇ ਸਾਡੇ ਪਿਤਾ ਤਾਂ ਹੀ ਖੁਸ਼ ਹੋਣਗੇ। ਜੇ ਬੱਚੇ ਲੜੀ ਜਾਣ ਆਪਣੇ ਘਰੇ ਘਰ ਵਿੱਚ, ਪਿਤਾ ਖੁਸ਼ ਹੋ ਸਕਦਾ? ਤੁਹਾਡੀ ਫੈਮਿਲੀ ਵਿੱਚ ਦੇਖ ਲਓ, ਤੁਸੀਂ ਭੈਣ ਭਰਾ ਦੋਨੇ ਲੜੀ ਜਾਓਗੇ, ਇੱਕ ਸੁਣ ਮੁੱਕੀ ਹੋਏ, ਜੋ ਮਰਜ਼ੀ ਹੋਏ, ਪਿਤਾ ਕਿੱਥੇ ਖੁਸ਼ ਹੋ ਸਕਦੇ? ਗੁਰੂ ਸਾਹਿਬ ਦੀ ਖੁਸ਼ੀ ਚਾਹੁੰਦੇ ਆ ਤੇ ਗੁਰਮੁਖ ਵੈਸੋ ਸਫਾ ਵਿਸ਼ਾਈ ਕਰਨਾ ਪਏਗਾ। ਸੋ ਇਹ ਨਿਯਮ ਜਿਹੜੇ ਨੇ, ਜਿੱਥੇ ਸਭ ਤੋਂ ਵੱਡੀ ਗੱਲ ਪਿਆਰ ਦੀ ਜਿਹੜੀ ਗੱਲ, ਅੱਛਾ ਗੁਰਸਿੱਖਾਂ ਬੇਨਤੀ ਹੈ, ਮੈਂ ਤੇ ਭਾਈ ਸਰਜੀਤ ਸਿੰਘ ਵਿਚਾਰ ਕਰਦੇ ਸੀ, ਮਾਇਕ ਜਦੋਂ ਫੜ ਲੈਂਦੇ ਫਿਰ ਹਟਣ ਨੂੰ ਜੀ ਨਹੀਂ ਕਰਦਾ ਹੁੰਦਾ, ਪਹਿਲਾਂ ਜੀ ਨਹੀਂ ਕਰਦਾ ਬੋਲਣ ਨੂੰ, ਜਦੋਂ ਫੜ ਲਿਆ ਤਾਂ ਫਿਰ ਕਹਿੰਦਾ ਹਟਣ ਨੂੰ ਜੀ ਨਹੀਂ ਕਰਦਾ। ਬੜੀ ਆਦਤ ਭੈੜੀ ਹੁੰਦੀ ਨਾ, ਇਹ ਟੀਵੀ ਆ ਸਾਨੂੰ ਮਾਇਕ ਦੀ, ਤੁਹਾਨੂੰ ਟੈਲੀਵਿਜ਼ਨ, ਤੁਹਾਨੂੰ ਮਾਇਕ ਦੀ ਆਦਤ ਹੋਣੀ, ਇਹ ਮਾਂ ਹੱਥ ਚ ਨਾ ਆ ਜਾਵੇ ਇੱਕ ਵਾਰੀ। ਰਾਤੀ ਵੀ ਮੈਨੂੰ ਕਹਿੰਦੇ ਸਿੰਘ ਬਾਅਦ ਚ ਕਹਿੰਦੇ ਤੂੰ ਬਾਅਦ ਬੋਲਿਆ ਸੀ ਬਹੁਤ ਜ਼ਿਆਦਾ, ਮੈਂ ਕਿਹਾ ਕੋਈ ਨੀ, ਮੈਂ ਆਦਤ ਪਈ ਹੋਈ, ਕੀ ਮਜਬੂਰੀ ਹੈ, ਮਾਫ ਕਰਨਾ ਸਾਡੀ, ਸੋਰੀ। ਤੇ ਗੁਰਸਿੱਖਾਂ ਦੀ ਪਹਿਲੀ ਗੱਲ ਜਿਹੜੀ, ਗੁਰਸਾਹਿਬ ਕਿੱਥੋਂ ਰੀਝਦੇ ਨੇ, ਰੀਝਦੇ ਬਹੁਤ ਖੁਸ਼ ਹੁੰਦੇ ਸਾਡੇ ਤੋਂ। ਪਹਿਲੀ ਰਾਇਤ ਜਿਹੜੀ ਹੈ, ਗੁਰਸਾਹਿਬ ਨੂੰ ਖੁਸ਼ ਕਰਨ ਵਾਸਤੇ ਅੰਮ੍ਰਿਤ ਛਕਣਾ ਪਏਗਾ। ਹਾਂਜੀ, ਅੱਛਾ ਠੀਕ ਹੈ। ਗੁਰਸਿੱਖਾਂ ਪਹਿਲਾਂ ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪੌਲ ਸਕਿਆ, ਜੇ ਗੁਰੂ ਸਾਹਿਬ ਦੇ ਸੈਂਚੁਰੀ ਆਉਣਾ ਪਹਿਲਾਂ ਅੰਮ੍ਰਿਤ ਛਕਣਾ ਪਏਗਾ, ਇਹ ਗੁਰੂ ਸਾਹਿਬ ਦੇ ਨਾਲ। ਜੇ ਤੁਸੀਂ ਅੰਮ੍ਰਿਤ ਛਕ ਲਓਗੇ ਫਿਰ ਸਭ ਕੁਝ ਤੁਹਾਡੇ ਨਾਲ, ਸਭ ਵਡਿਆਈਆਂ ਗੁਰੂ ਸਾਹਿਬ ਇੱਕ ਇੱਕ ਚੀਜ਼ ਦੇਣਗੇ ਤੁਹਾਨੂੰ, ਇੱਕ ਇੱਕ ਚੀਜ਼, ਕੋਈ ਗੁੱਝਾ ਨਹੀਂ ਰੱਖਦੇ ਤੁਹਾਨੂੰ, ਸੀਕਰਟ ਹਾਈਡ ਨਹੀਂ ਕਰਦੇ ਗੁਰੂ ਸਾਹਿਬ, ਜੋ ਉਹਨਾਂ ਕੋਲ ਸਭ ਕੁਝ ਦਿੱਤਾ ਉਹਨਾਂ ਨੇ। ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪੌਲ ਸਕੇ, ਇਹ ਪਹਿਲੀ ਰਹਿਤ ਆ, ਇਹਦੇ ਨਾਲ ਜੁੜਨਾ। ਫਿਰ ਉਹਦੇ ਨਾਲ ਰਹਿਤਾਂ ਰੱਖਣੀਆਂ, ਚਾਰ ਬੱਜਰ ਕੁਰਤਨ ਬਚਣਾ, ਇਹ ਸਿੱਖ ਦਾ ਫਰਜ਼ ਹੈ। ਸੱਤ ਬਾਣੇ ਦੇ ਨਿਤਨੇਮ, ਦਸਵੰਧ ਕੱਢਣਾ, ਦਸਵੰਧ ਗਿਣ ਕੇ 1/10, ਇਹ ਜ਼ਰੂਰੀ ਹੈ, ਬਹੁਤ ਅਸੀਂ ਦਸਵੰਧ ਕੱਢਦੇ ਨੇ। ਗੁਰੂ ਸਾਹਿਬ ਦਾ ਹੁਕਮ ਆ, ਦਸਵੰਧ ਗੁਰੂ ਨਾ ਦੇਵਈ, ਝੂਠ ਬੋਲ ਜੋ ਖਾਏ, ਜਿਹੜੇ ਦਸਵੰਧ ਨਹੀਂ ਕੱਢਦਾ ਨਾ, ਉਹ ਝੂਠ ਬੋਲ ਕੇ ਖਾਂਦਾ, ਝੂਠ ਬੋਲਦਾ। ਦਸਵੰਧ ਗੁਰੂ ਨਾ ਦੇਵੀ, ਝੂਠ ਬੋਲ ਜੋ ਖਾਏ, ਕਹਿ ਗੋਬਿੰਦ ਸਿੰਘ ਲਾਲ ਜੀ ਜਿਸ ਕਾ ਕਿਸਨ ਸਮੇ, ਆਈ ਡੋਂਟ ਟਰਸਟ ਹਿਮ, ਮੈਂ ਉਹਦਾ ਟਰਸਟ ਨਹੀਂ ਕਰਦਾ, ਕਹਿੰਦੇ ਗੁਰੂ ਸਾਹਿਬ। ਜਿਹਦੇ ਤੇ ਗੁਰੂ ਸਾਹਿਬ ਟਰਸਟ ਨਹੀਂ ਕਰਦੇ, ਉਹ ਸਿੱਖ ਜਿਹੜਾ ਉਹਦੀ ਕਮਾਈ ਸਫਲ ਹੋ ਸਕਦੀ ਹੈ? ਜੋ ਵੀ ਕਰਦਾ ਗੁਰੂ ਸਾਹਿਬ ਟਰਸਟ, ਉਹ ਕਿਸੇ ਮੈਂ ਟਰਸਟ ਨਹੀਂ ਕਰਦਾ ਉਹਤੇ, ਉਹ ਕੀ ਕਰ ਸਕਦਾ ਫਿਰ? ਜੇ ਤੇ ਗੁਰੂ ਸਾਹਿਬ ਟਰਸਟ ਨੇ, ਗੁਰੂ ਸਾਹਿਬ ਟਰਸਟ ਲੈਣ ਵਾਸਤੇ ਸਭ ਕੁਛ ਕਰਦੇ ਆ ਕਿ ਗੁਰੂ ਸਾਹਿਬ ਨੂੰ ਸਾਡੇ ਟਰਸਟ, ਅਸੀਂ ਟਰਸਟ ਵਰਥੀ ਬਣ ਜਾਈਏ ਗੁਰੂ ਸਾਹਿਬ ਦੇ, ਅਸੀਂ ਸਭ ਕੁਛ ਕਰਦੇ ਹਾਂ, ਰਹਿਤ ਰੱਖਦੇ ਹਾਂ। ਜੇ ਅਸੀਂ ਗੁਰੂ ਸਾਹਿਬ ਟਰਸਟ ਵਰਥੀ ਬਣ ਜਾਓਗੇ ਨਹੀਂ, ਫਿਰ ਕੀ ਕਰ ਸਕਦੇ ਸੀ? ਭਾਈ ਮਹਾਂ ਸਿੰਘ ਨੇ ਬਦਾਵਾ ਦਿੱਤਾ ਸੀ ਨਾ ਗੁਰੂ ਸਾਹਿਬ ਨੂੰ, ਉਹ ਤਾਂ ਪਾੜ ਕੇ ਚੱਲ ਦੇ ਦਿੱਤਾ, ਪਰ ਅਸੀਂ ਰੋਜ਼ ਗੁਰੂ ਸਾਹਿਬ ਨੂੰ ਬਦਾਵਾ ਦਿੰਦੇ ਹਾਂ, ਹਰ ਰੋਜ਼ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਬਦਾਵਾ, ਹਰ ਰੋਜ਼ ਇਹ ਬਦਾਵਾ ਦੇ ਕੇ ਜਾਂਦੇ ਹਾਂ। ਉਹ ਜਦ ਭਾਈ ਮਹਾਂ ਸਿੰਘ ਨੇ ਕਿ ਸੱਚੇ ਪਾਤਸ਼ਾਹ ਤੁਸੀਂ ਸਾਨੂੰ ਸਿੱਖ ਬਣਾਇਆ, ਪਰ ਅਸੀਂ ਤੇਰੀ ਸਿੱਖ ਕਬੂਲ ਨਹੀਂ ਕਰਨੀ, ਹਰ ਰੋਜ਼ ਬਦਾਵਾ ਦੇ ਕੇ ਜਾਂਦੇ, ਪਰ ਸਾਡਾ ਬਦਾਵਾ ਕੌਣ ਪਾੜੇਗਾ? ਗੁਰੂ ਸਾਹਿਬ ਦੀ ਬਦਾਵਾ ਕੌਣ ਸਾਡਾ ਪਾੜੇਗਾ? ਜੇ ਅਸੀਂ ਰਿਟਰਨ ਰੋਜ਼ ਦੇ ਕੇ ਜਾਂਦੇ ਨਾ, ਰੋਜ਼ ਬੇਮੁਖ ਹੋ ਕੇ, ਰਹਿਤ ਨਹੀਂ ਰੱਖਣੀ, ਨਿਤਨੇਮ ਕਈ ਨਹੀਂ ਕਰਦੇ, ਇਹ ਸਭ ਪਰਪੱਕ ਹੋਣਾ ਚਾਹੀਦਾ, ਆਉਣਾ ਪੈਣਾ ਇੱਥੇ ਵਾਪਸ। ਇਹ ਬਦਾਵਾ ਗੁਰੂ ਸਾਹਿਬ ਤਾਂ ਹੀ ਪਾੜਨਗੇ ਰੋਜ਼ ਸਾਡਾ, ਜਿੱਦਾਂ ਦਿੱਤਾ ਬੇਮੁਖ ਹੋਣਾ ਦਾ, ਜਿਸ ਵਾਪਸ ਫਿਰ ਸ਼ਰਨ ਗੁਰ ਆਵੇ, ਫਿਰ ਗੁਰੂ ਸਾਹਿਬ ਬਖਸ਼ਣਗੇ। ਸਤਿਗੁਰ ਦਾਤਾ ਦਿਆਲ ਹੈ, ਜਿਸ ਨੂੰ ਦਇਆ ਸਦਾ ਹੋਏ, ਜਿਸ ਨੂੰ ਸਦਾ ਦਿਆਲ ਹੈ ਸਤਿਗੁਰ ਦਾਤਾ, ਸਤਿਗੁਰ ਸਭਨਾ ਦਾ ਭਲਾ ਮਨਾਇੰਦਾ, ਸਾਰਿਆਂ ਦਾ ਭਲਾ ਹੀ ਮਨਾਉਂਦੇ ਸਤਿਗੁਰ, ਤਾਂ ਹੀ ਸਤਿਗੁਰ ਭਲਾ ਮਨਾ ਕੇ ਹੀ ਸਾਨੂੰ ਭਲਾ ਚਾਹੁੰਦੇ ਨੇ, ਪਰ ਅਸੀਂ ਆਪਣਾ ਭਲਾ ਨਹੀਂ ਚਾਹੁੰਦੇ। ਸਤਿਗੁਰ ਕਿਸ ਤਰ੍ਹਾਂ ਸਾਡਾ ਭਲਾ ਕਰਨ? ਅਸੀਂ ਆਪਣਾ ਭਲਾ ਨਹੀਂ ਚਾਹੁੰਦੇ, ਸਤਿਗੁਰ ਤੇ ਫੜੇ ਨੇ ਚਰਨ ਸ਼ਰਨ ਗੁਰ ਇੱਕ ਪੈਂਡਾ, ਤੇ ਸਤਿਗੁਰ ਕੋਟ ਪੈਂਡਾ ਅੱਗੇ ਉਹ ਲੇਤਾ, ਉਹਦੇ ਕਰੋੜਾਂ ਪੈਂਡਾ ਆਣ ਕੇ ਸਾਨੂੰ ਭਲਾ ਬਣਾ ਭਲਾ ਕਰਨ ਸਾਡੇ ਆ, ਪਰ ਅਸੀਂ
फर्स्ट स्टेप नहीं ले रहे। फर्स्ट स्टेप लइए, गुरु साहब वाल जुड़िए। ते नाल बेनती है, एक रेस्पेक्ट फॉर श्री गुरु ग्रंथ साहब जी कैंपेन है जेड़ा, ए बहुत गुरु साहब जी सत्कार वजो ए कई गुरसिख इत्थे चला रहे ने, ते ए आपां इन्हां नाल हाथ वटाईए। जिथे भी कोई तुहानूं लगदा इत्थे बेअदबी तुहाडे तुसीं बच्चे तुहानूं पता लग जांदा ना, इन्हां नूं ईमेल एड्रेस इन्हां दा सारा हैगा, तुसीं जरूर पढ़ियो ते इन्हां नाल कंटैक्ट करियो ते तुसीं देखियो। ते इह साडा सारिआं दा फर्ज बणदा, इट्स आवर ड्यूटी एस गुरसिख्स। गुरु साहब दा रेस्पेक्ट असीं, गुरु साहब अपनी रेस्पेक्ट आप करांदे ने, पर साडा सिखां दा वी फर्ज आ कि गुरु साहब दी बेअदबी ना होए। ते साडी सानूं वध तों वध कोशिश करनी चाहीदी है इहदे नाल भाग लईए कि लोकी जिहड़े ने जिहड़े गलत पासे आ उह ना इस तरह करन। तुहाडा इक इक दा फर्ज है गुरु साहब दी रेस्पेक्ट रखण वास्ते, तुहाडा फर्ज है इन्हां नाल कोऑपरेट करो कि जिथे भी तुहानूं दिसदा कोई गलती हो रही है, गुरु साहब की बेअदबी होई, कोई बैंकुट हॉल च लैके जांदा, जिथे शराब मीट हुंदा है उथे लैके जांदा, तुहाडा इह अपना सारिआं दा फर्ज है कि असीं उथे जाके प्रोटेस्ट करिए कि साडे गुरु साहब इस तरह इतने जगह विच नहीं आ सकते। ये बहुत इंपोर्टेंट है साडे वास्ते, तुसीं इहदे नाल जरूर कोऑपरेट करो, भाई मनजीत सिंह नाल, होर सिंह जिहड़े ने इत्थे उन्हां गलबात करो। इन्ना कुछ कहिंदा दास खिमा दा जाचक है तो लैक्चर करदे आ, कोई बहुत सारी गलतियां हो गई, तुहानूं किसे ने कुछ कहा गया होवे तां माफ कर देना, पर इह गल जरूर पल्ले बन लैणी, सिक्खी दे नाल जुड़िए। गुरु ग्रंथ साहिब नूं जिहड़े जिहड़े गुरसिख पूर्ण गुरु मन्नणगे उहदे नाल जुड़नगे, उह सिखां दा ही ਇਹ ਲੋਕ ਸੁਖੇ ਪਰ ਲੋਕ ਸੁਹੇਲੇ ਹੋਏਗਾ ਉਹਨਾਂ ਦਾ, ਬੇਸ਼ੱਕ 100% ਤੁਸੀਂ ਗੁਰੂ ਸਾਹਿਬ ਇੱਕ ਇੱਕ ਗੱਲ ਮੰਨੋਗੇ ਉਹਨਾਂ ਦਾ ਪਾਰ ਉਤਾਰਾ ਅਵਸ਼ ਹੋਏਗਾ। ਸਭ ਧੰਨ ਕਹੋ ਗੁਰਸਤ ਗੁਰੂ ਜਿਤ ਮਿਲ ਹਰ ਪਰਦਾ ਕੱਜਿਆ। ਉਹ ਗੁਰੂ ਸਾਹਿਬ ਦਿਨ ਰਾਤ ਧੰਨ ਧੰਨ ਕਰਨ ਨਾਲ ਵੀ ਇਹ ਜਿਹੜੀ ਜੀਵ ਆ ਇਹ ਥੱਕਦੀ ਨਹੀਂ, ਪਰ ਗੁਰੂ ਸਾਹਿਬ ਦੇ ਉਸਤ ਜਿਹੜੀ ਆ ਆਪਾਂ ਕਰ ਨਹੀਂ ਸਕਦੇ। ਪਰ ਗੁਰੂ ਸਾਹਿਬ ਨੇ ਕਿਹਾ, ਗੁਰੂ ਸਾਹਿਬ ਸਾਡੇ ਤੇ ਕਹਿੰਦੇ ਨੇ ਇਨਹੀਂ ਕੀ ਕਿਰਪਾ ਕਰੇ ਸਜੇ ਹਮ ਹੈ ਨਹੀਂ ਮੋਸੈ ਗਰੀਬ ਕਰੋਰ ਪਰ, ਤੁਹਾਡੀ ਕਿਰਪਾ ਨਾਲ ਕਹਿੰਦੇ ਨੇ, ਗੁਰਸਿੱਖਾਂ ਦੀ ਕਿਰਪਾ ਨਾਲ। ਖਾਲਸਾ ਮੇਰੋ ਰੂਪ ਹੈ ਖਾਸ, ਜੇ ਅਸੀਂ ਦਾੜੀ ਮੁੰਨੀਏ ਖਾਲਸੇ ਦਾ ਰੂਪ ਕਿਸ ਤਰ੍ਹਾਂ ਖਾਸ ਬਣਾ, ਗੁਰੂ ਸਾਹਿਬ ਕਹਿੰਦੇ ਇਹ ਮੇਰਾ ਖਾਸ ਰੂਪ ਆ। ਖਾਲਸਾ ਮੈਂ ਹੂੰ ਕਰੋ ਨਿਵਾਸ, ਖਾਲਸੇ ਵਿਚ ਮੇਰਾ ਨਿਵਾਸ, ਆਈ ਰਿਜ਼ਾਈਡ ਇਨ ਖਾਲਸਾ, ਖਾਲਸਾ ਇਜ਼ ਮਾਈ ਫੋਰਮ ਮਾਈ ਫਿਜ਼ੀਕਲ ਫੋਰਮ। ਖਾਲਸਾ ਮੇਰੋ ਪਿੰਡ ਪ੍ਰਾਣ, ਮੇਰਾ ਪਿੰਡ ਪ੍ਰਾਣ ਜਿਹੜਾ ਮੇਰਾ ਸਰੀਰ ਇਹ ਮੇਰਾ ਪ੍ਰਾਣ ਮੇਰੀ ਲਾਈਫ ਜਿਹੜੀ ਖਾਲਸਾ ਆ, ਤੇ ਆਪਾਂ ਵੀ ਉਹੋ ਜਿਹੇ ਖਾਲਸੇ ਬਣੀਏ ਜਿਹੜੇ ਗੁਰੂ ਗੋਬਿੰਦ ਸਿੰਘ ਚਾਹੁੰਦੇ। ਭੁੱਲ ਜੇ ਸਭ ਕੁਛ ਹੁਣ, ਤਿਆਗ ਦੇ ਇਹ ਭੈੜੀਆਂ ਗੱਲਾਂ, ਕੈਂਪ ਚੰਦ ਤਾਂ ਹੀ ਸਾਡਾ ਸਫਲ ਹੋਏਗਾ ਜੇ ਇੱਥੋਂ ਜਾ ਕੇ ਕੁਛ ਨਾ ਕੁਛ ਚੰਗੀਆਂ ਗੱਲਾਂ ਲੈ ਕੇ ਮੁੜੀਏ। ਤੁਹਾਨੂੰ ਸਾਰਾ ਸਮਾਜ ਕਹੇ ਕਿ ਬਿਲਕੁਲ ਖਾਲਸਾ ਕੈਂਪ ਤੋਂ ਵਧੀਆ ਕੁਛ ਸਿੱਖ ਕੇ ਆਏ ਨੇ, ਹੋਰ ਵੀ ਤੁਹਾਨੂੰ ਦੇਖ ਕੇ ਹਰੇਕ ਸਿੱਖ ਜਿਹੜਾ ਆ ਉਹ ਐਗਜ਼ਾਮਪਲ ਹੋਣਾ ਚਾਹੀਦਾ, ਹਰੇਕ ਸਿੱਖ ਪ੍ਰਚਾਰਕ ਹੈ, ਹਰੇਕ ਸਿੱਖ ਮਿਸ਼ਨਰੀ ਹੈ, ਆਪਾਂ ਸਾਰੇ ਮਿਸ਼ਨਰੀ ਆ ਗੁਰੂ ਘਰ ਦੇ ਸਾਰੇ, ਇੱਕ ਇੱਕ ਸਿੱਖ ਜਿਹੜੇ ਤੁਸੀਂ ਮਿਸ਼ਨਰੀ ਹੋ, ਤੁਹਾਨੂੰ ਪਤਾ ਨਹੀਂ ਤੁਸੀਂ ਕਿੰਨਾ ਕੁ ਮਿਸ਼ਨਰੀ ਦਾ ਕੰਮ ਕਰ ਸਕਦੇ ਹੋ। ਤੁਹਾਨੂੰ 10 ਬੰਦਿਆਂ ਨੂੰ ਜਿੰਨੇ ਬੰਦੇ ਇਹ ਖਾਸ ਆਪਾਂ ਦਾ ਪ੍ਰਫੁੱਲਤ ਹੋਏਗਾ, ਇਹ ਤੁਸੀਂ ਸੋਚਣਾ, ਇਹ ਦੇਖਣਾ ਜਿਹੜੇ ਮੇਰੇ ਵੀਰ ਭੈਣ ਨੇ ਜਿਹੜੇ ਰਹਿਤ ਨੇ ਰੱਖੀ, ਤੁਸੀਂ ਸ਼ੀਸ਼ੇ ਦੇਖਿਓ। ਗੁਰੂ ਸਾਹਿਬ ਕਹਿੰਦੇ ਨੇ ਇਸ ਜਰੂਰ ਪੰਕਤੀਆਂ ਪੜਿਓ, ਖਾਲਸਾ ਮੇਰੋ ਰੂਪ ਹੈ ਖਾਸ, ਕਿ ਅਸੀਂ ਬਿਲਕੁਲ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਸਾਨੂੰ ਰੂਪ ਦਿੱਤਾ, ਅਸੀਂ ਰੂਪ ਮੇਰਾ ਖਾਸ ਰੂਪ ਹੈ। ਗੁਰੂ ਸਾਹਿਬ ਦਾ ਰੂਪ ਬਿਨਾਂ ਦਾੜੀ ਤੋਂ ਨਹੀਂ ਹੋ ਸਕਦਾ, ਦਾ ਬਿਨਾਂ ਪਾਕ ਦਸਤਾਰ ਤੋਂ ਨਹੀਂ ਹੋ ਸਕਦਾ, ਦਸਤਾਰ ਦੇ ਨਾਲ ਦਾੜੀ ਕੇਸ ਦੇ ਨਾਲ ਹੀ ਹੋ ਸਕਦਾ ਗੁਰੂ ਸਾਹਿਬ ਦਾ ਰੂਪ। ਤੁਹਾਨੂੰ ਕਿਹਾ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਮੇਰਾ ਨਿਵਾਸ ਖਾਲਸਾ ਵਿੱਚ। ਅੱਗੇ ਕਹਿੰਦੇ ਰੋਮ ਰੋਮ ਜੇ ਰਸਨਾ ਪਾਉਂ, ਜੇ ਮੇਰਾ ਆ ਰੋਮ ਨਾ ਇੱਕ ਰੋਮ, ਜੇ ਮੇਰੇ ਰੋਮ ਰੋਮ ਵਿੱਚ ਆ ਹੈ ਇੱਕ ਪਿਸਨ ਰੋਮ ਕਹਿੰਦੇ ਆ, ਰੋਮ ਰੋਮ ਜੇ ਰਸਨਾ ਪਾਉਂ ਤਦਪ ਖਾਲਸਾ ਜਸ ਹਿਲਾਉਂ। ਇਹ ਜਿਹਨਾਂ ਰੋਮ ਰੋਮ ਹੀ ਮੇਰਾ ਜਿਹੜਾ ਹੋ ਜਾਵੇ, ਇਹ ਜਬ ਜੀਭ ਲੱਗ ਜੇ, ਤੰਗ ਲੱਗ ਜੇ, ਫਿਰ ਵੀ ਮੈਂ ਖਾਲਸੇ ਦੇ ਗੁਣ ਹੀ ਗਾਈ ਜਾਵਾਂਗਾ, ਖਾਲਸੇ ਦੇ ਗੁਣ ਗਾਵਾਂ। ਸਾਨੂੰ ਗੁਰੂ ਸਾਹਿਬ ਨੂੰ ਉੱਥੇ ਭੇਜ ਰਹੇ ਨੇ, ਅਸੀਂ ਉੱਥੇ ਜਾਈਏ, ਗੁਰੂ ਸਾਹਿਬ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।